बड़ा यड़ बया सुली वे ना गल करे फजूली वे तेरी समाइल जट्टा मैनू फैन बना दिया तैनू विच खाबा दे गल वकड़ी पौनिया मैं तैनू दस नहीं सकदी तैनू किन्ना चाहनिया। मैनू याद है जो मैं यूके तो आया सी ਤਾਂ ਜੋ ਮੰਮਾ ਨੂੰ ਪਾਪਾ ਨੂੰ ਜੋ ਗਲਵੱਖੜੀ ਪਾਈ ਸੀ ਉਹ ਮੈਨੂੰ ਯਾਦ ਰਹੂ ਹਮੇਸ਼ਾ। ਅਸਲ ਦੇ ਵਿੱਚ ਜ਼ਿੰਦਗੀ ਦੇ ਨਾਲ ਸੰਬੰਧਿਤ ਫਿਲਮ ਹੈ ਇਹ, ਇਕੱਲੀ ਗਲਵੱਖੜੀ ਇਹ ਨਹੀਂ, ਇਕੱਲੀ ਗਲਵੱਖੜੀ ਸਾਰੇ ਰਿਸ਼ਤਿਆਂ ਦੀ ਹੈ। ਇਹ ਪਾਪਾ ਦੇ ਪਾਇਆ ਹੁੰਦਾ ਸੀਗਾ, ਅੱਛਾ, ਉਹਨਾਂ ਨੇ ਹੁਣ ਵੀ ਪਾਇਆ ਹੁੰਦਾ ਜੀ, ਤੇ ਉਹਨਾਂ ਨੇ ਮੈਨੂੰ ਇਹ ਜਦੋਂ ਦਿੱਤਾ ਵੀ ਸੀਗਾ ਹਨਾ। ਅਸੀਂ ਨਾ ਜਦੋਂ ਰੱਬ ਦਾ ਰੇਡੀਓ 2 ਦੇ ਵਿੱਚ ਮਾਮਕਾ ਦਾ ਗੈਸਟ ਅਪੀਅਰੈਂਸ ਸੀ, ਜਿਹੜਾ ਇਹ ਕਰੈਕਟਰ ਸੀ ਅੰਬਰ ਦਾ, ਅੰਬਰ ਨੂੰ ਸਾਨੂੰ ਲੱਗਿਆ ਜੇ ਅੰਬਰ ਸੋਚਦੇ ਸੀ ਤਾਂ ਦੇਖਦੀ ਮਾਮਕਾ ਸੀ। ਤੁਸੀਂ ਇਮੋਸ਼ਨਲ ਹੋ ਰਹੇ ਹੋ ਜੀ, ਮਤਲਬ ਇਹ ਟੌਪਿਕ ਹੈ ਮੇਰੇ ਲਈ ਇਦਾਂ ਦੇ। ਦੋਸਤੀ ਇਕੱਲਾ ਇੱਕ ਦੂਜੇ ਨੂੰ ਮਿਲ ਜਾਣਾ ਜਾਂ ਇੱਕ ਦੂਜੇ ਨਾਲ ਬੈਠ ਕੇ ਚਾਹ ਪੀ ਲੈਣੀ ਜਾਂ ਇੱਕ ਦੂਜੇ ਦੀ ਫੋਟੋ ਪਾ ਕੇ ਬਰਥਡੇ ਵਿਸ਼ ਕਰ ਦੇਣਾ, ਇਹ ਦੋਸਤੀ ਨਹੀਂ ਹੁੰਦੀ। ਦੋਸਤੀ ਦੀ ਕਹਾਣੀ ਤਾਂ ਉਹ ਫੋਟੋਆਂ ਤੋਂ ਬਹੁਤ ਉੱਤੇ ਦੀ ਹੁੰਦੀ ਆ। ਕੁਲਵੀਰ, ਕਿਉਂਕਿ ਇੰਡਸਟਰੀ ਦੇ ਵਿੱਚ ਵੀ ਉਹ ਮੇਰੇ ਤੋਂ ਪਹਿਲਾਂ ਆਇਆ ਹੈ ਨਾ, ਮੇਰਾ ਭਰਾ, ਉਹਦੇ ਤਾਂ ਹਮੇਸ਼ਾ ਹੀ ਸਾਰੀ ਉਮਰ ਮਾਣ ਹੀ ਰਹਿਣਾ, ਕਿਉਂਕਿ ਹੁਣ ਤਾਂ ਸਾਡੀ 19 ਸਾਲ ਤਾਂ ਸਾਡੀ, ਚਲੋ ਬਾਬੇ ਦੀ ਕਿਰਪਾ ਰਹੇ ਹਮੇਸ਼ਾ, 19 ਸਾਲ ਤਾਂ ਸਾਨੂੰ ਆੜੀਆਂ ਨੂੰ ਹੋ ਗਏ। ਜਿਸ ਪੱਗ ਨੂੰ, ਜਿਸ ਦਸਤਾਰ ਨੂੰ ਅੱਜ ਪੂਰੀ ਦੁਨੀਆ ਦੇ ਵਿੱਚ ਮਾਣ ਵਾਂਗ ਤੁਸੀਂ ਸਜਾਇਆ ਹੋਇਆ ਹੈ, ਇਸ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਸੀਗੀ? ਹਾਂ, ਰੇਸਿਜ਼ਮ ਜ਼ਰੂਰ ਮੈਂ ਕੀਤਾ ਫੇਸ ਉੱਥੇ ਬਾਹਰ, ਹੈ ਨਾ, ਇਸੇ ਕਰਕੇ ਹੀ ਮੈਂ ਟਰਬਨੇਟਰ ਸੌਂਗ ਦੀ ਵੀਡੀਓ ਵੀ ਤੁਸੀਂ ਦੇਖੋ ਤਾਂ ਉਹੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਅਤੇ ਮੈਂ ਹਾਂ ਕਮਾਇਨੀ ਸ਼ਰਮਾ। ਦੋਸਤੋ, ਪੰਜਾਬੀ ਸਿਨੇਮਾ ਦੀ ਜਦੋਂ ਗੱਲ ਆਉਂਦੀ ਹੈ ਨਾ, ਅਤੇ ਕੁਝ ਕਲਾਕਾਰਾਂ ਦੇ ਨਾਲ ਸ਼ਾਨ ਵੀ ਜੁੜਦਾ, ਮਾਨ ਵੀ ਜੁੜਦਾ ਅਤੇ ਸੋਹਣੀ ਪਹਿਚਾਣ ਵੀ ਜੁੜਦਾ। ਜੀ ਹਾਂ, ਉਹ ਆਪਣੀ ਕਲਾ ਦੇ ਨਾਲ ਅਤੇ ਆਪਣੀ ਸ਼ਖਸੀਅਤ ਦੇ ਨਾਲ ਪੂਰੇ ਪੰਜਾਬੀ ਸਿਨੇਮਾ ਹੀ ਨਹੀਂ, ਪੰਜਾਬ ਦਾ ਵੀ ਨਾਂ ਹਮੇਸ਼ਾ ਚਮਕਾ ਕੇ ਰੱਖਦੇ ਨੇ ਪੂਰੀ ਦੁਨੀਆ ਦੇ ਵਿੱਚ। ਅਤੇ ਅੱਜ ਜਿਹੜੇ ਕਲਾਕਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਆਪਣੀ ਸਰਦਾਰੀ ਦੇ ਨਾਲ, ਆਪਣੀ ਕਲਾਕਾਰੀ ਦੇ ਨਾਲ ਹਮੇਸ਼ਾ ਸਾਨੂੰ ਮਾਣ ਮਹਿਸੂਸ ਕਰਾਇਆ। ਰੀਸੈਂਟਲੀ ਉਹਨਾਂ ਦੀ ਫਿਲਮ ਆ ਰਹੀ ਹੈ ਔਰ ਉਹਨਾਂ ਦੀ ਫਿਲਮਾਂ ਵੀ ਜਿਹੜੀਆਂ ਹੁੰਦੀਆਂ ਨੇ ਉਹ ਇੱਕ ਵੱਖਰੇ ਕੌਨਸੈਪਟ ਵਾਲੀਆਂ, ਇੱਕ ਇਮੋਸ਼ਨਲ ਐਂਗਲ ਨੂੰ ਵਿਖਾਉਣ ਵਾਲੀਆਂ ਅਤੇ ਕੁਝ ਵੱਖਰੀਆਂ ਹੁੰਦੀਆਂ ਨੇ, ਐਕਸਪੈਰੀਮੈਂਟਲ ਵੀ ਕਹਿ ਸਕਦੇ ਹਾਂ। ਸੋ ਸਾਡੇ ਨਾਲ ਨੇ ਬਹੁਤ ਹੀ ਡੈਸ਼ਿੰਗ, ਬਹੁਤ ਹੀ ਟੈਲੈਂਟਡ ਐਂਡ ਬਾ ਕਮਾਲ ਕਲਾਕਾਰ ਤਰਸੇਮ ਜੱਸਰ ਜੀ, ਬਹੁਤ ਬਹੁਤ ਸਵਾਗਤ ਹੈ। ਫਿਲਮ ਆ ਰਹੀ ਹੈ ਇਹਨਾਂ ਦੀ ਗਲਵੱਕੜੀ, ਸੋ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਬਹੁਤ ਸਾਰਿਆਂ ਨੂੰ ਬਹੁਤ ਪਿਆਰ ਅਤੇ ਸਤਿਕਾਰ ਜੀ। ਅੱਛਾ, ਗਲਵੱਕੜੀ ਫਿਲਮ ਆ ਰਹੀ ਹੈ ਆਫਟਰ ਲੌਂਗ ਫਾਈਨਲੀ ਜੀ, ਕੁਝ ਚੇਂਜਿਸ ਹੋਏ ਫਿਲਮ ਦੇ ਵਿੱਚ? ਬਿਲਕੁਲ, ਪਹਿਲਾਂ ਤਾਂ ਆਪਾਂ 2019 ਸ਼ੂਟ ਕੀਤੀ ਸੀ ਮੂਵੀ, ਹੈ ਨਾ, ਅਤੇ 2020 ਦੇ ਵਿੱਚ ਰਿਲੀਜ਼ ਹੋਣੀ ਸੀ, ਅਪ੍ਰੈਲ 'ਚ ਰਿਲੀਜ਼ ਹੋਣੀ ਸੀ। ਉਹ ਤੋਂ ਬਾਅਦ ਫਿਰ ਲੋਕਡਾਊਨ ਲੱਗ ਗਿਆ ਆਪਣੇ, ਅਤੇ ਜਿਵੇਂ ਕਹਿੰਦੇ ਹੁੰਦੇ ਨੇ ਨਾ ਆਪਾਂ ਦੇਸੀ ਤਰੀਕੇ ਨਾਲ ਜੇ ਦੱਸ ਦਈਏ ਵੀ ਜੇ ਘਰੇ ਜੱਟ ਵਿਹਲਾ ਬੈਠਾ ਹੋਵੇ, ਹੈ ਨਾ, ਤਾਂ ਹੋਰ ਨਾ ਕੋਈ ਟਰੈਕਟਰ ਖੋਲ੍ਹ ਕੇ ਬੈਠ ਜਾਂਦਾ ਵੀ ਚਲੋ ਚੱਕੇ ਗਰੀਸ ਕਰ ਲਈਏ, ਇੱਦਾਂ ਕਰ ਲਈਏ, ਹੈ ਨਾ। ਉੱਦਾਂ ਹੀ ਮੂਵੀ ਸੀਗੀ, ਜਦੋਂ ਮੂਵੀ ਅਸੀਂ ਦੇਖੀ ਗਏ ਸਾਰੀ, ਮਤਲਬ ਰਫ ਐਡਿਟ 'ਤੇ ਦੇਖੀ, ਸਾਰੀ ਐਡੀਟਿੰਗ ਟੀਮ ਆਪਣੀ ਆਫਿਸ ਦੇ ਵਿੱਚ ਹੀ ਹੁੰਦੀ ਆ, ਅਤੇ ਉਹ ਦੇਖੀ, ਸਾਨੂੰ ਲੱਗਿਆ ਵੀ ਯਾਰ ਇੱਕ ਦੋ ਚੀਜ਼ਾਂ ਹੋਰ ਵੀ ਵਧੀਆ ਕਰ ਸਕਦੇ ਹਾਂ ਆਪਾਂ। ਦੈਨ ਜਦੋਂ ਕੋਵਿਡ ਦੀਆਂ ਰਿਸਟ੍ਰਿਕਸ਼ਨ ਖਤਮ ਹੋਈਆਂ, ਫਿਰ ਥੋੜ੍ਹਾ ਸ਼ੂਟ ਕੀਤਾ ਉਹਦਾ, ਅਸੀਂ UK ਵੀ ਗਏ ਸੀਗੇ, ਥੋੜ੍ਹਾ UK ਦਾ ਵਿੱਚ ਪਾਰਟ ਕਰਕੇ ਆਏ, ਅਤੇ ਉਹ ਕਰਕੇ 3-4 ਦਿਨ ਦਾ ਸ਼ੂਟ ਸੀਗਾ, ਜਿਹੜਾ ਕਰਕੇ ਉਹਨੂੰ ਹੋਰ, ਮਤਲਬ ਅਸੀਂ ਆਪਣੇ ਵੱਲੋਂ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕੀਤੀ, ਅਤੇ ਉਹ ਸੱਚੀ ਇੱਕ ਬਹੁਤ ਸੋਹਣੀ ਮੂਵੀ ਬਣੀ। ਰਾਈਟ, ਪਹਿਲੇ ਤੁਹਾਡੀ ਜਿਹੜੀ ਕੈਮਿਸਟਰੀ ਵੇਖੀ, ਕਿ ਇੱਕ ਗੱਲ ਜੋ ਇਹਨਾਂ ਦੇ ਬਿਹਾਫ ਤੋਂ ਵੀ ਅਤੇ ਮੈਂ ਆਪਣੇ ਬਿਹਾਫ ਤੋਂ ਵੀ ਕਹਿਣਾ ਚਾਹਾਂਗੀ, ਕਿ ਤੁਹਾਡੀਆਂ ਫਿਲਮਾਂ ਦੇ ਜਿਹੜੇ ਕੌਨਸੈਪਟਸ ਹੁੰਦੇ ਨੇ ਉਸਨੂੰ ਚੱਕ ਕੇ ਪ੍ਰੋਪਰ ਇੱਕ ਸਿਨੇਮਾ ਘਰ ਦੇ ਵਿੱਚ ਇੱਕ ਸਿਲਵਰ ਸਕਰੀਨ 'ਤੇ ਵਿਖਾਉਣਾ ਆਪਣੇ ਆਪ ਦੇ ਵਿੱਚ ਕਾਬਿਲੇ ਤਾਰੀਫ ਹੈ। ਜੇ ਪਿਛਲੀ ਫਿਲਮਾਂ ਦੀ ਵੀ ਗੱਲ ਕਰੀਏ, ਕਿਉਂਕਿ ਡੇਅਰਿੰਗ ਕੌਨਸੈਪਟਸ ਹੁੰਦੇ ਨੇ, ਚੱਲਣ ਨਾ ਚੱਲਣ, ਪੁਰਾਣੇ ਟਾਈਮ ਦੇ ਘਰਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਾਂ ਵੇਖਦੇ ਹਾਂ, ਰਿਸਕੀ ਹੁੰਦੇ ਜੀ, ਰਿਸਕੀ ਹੁੰਦੇ ਨੇ। ਅੱਛਾ, ਤੁਹਾਡੀ ਟੀਮ ਦੀ ਗੱਲ ਕਰਨਾ ਚਾਹਾਂਗੀ, ਤੁਸੀਂ ਪਿਛਲੀ ਵਾਰ ਵੀ ਕਿਹਾ ਸੀ ਵੀ ਸਭ ਮਿਲ ਕੇ ਪਲਾਨ ਹੁੰਦਾ, ਵੋਮਿਕਾ ਦਾ ਇਸ ਫਿਲਮ ਦੇ ਵਿੱਚ ਤੁਹਾਡੇ ਆਪੋਜ਼ਿਟ ਹੋਣਾ, ਵਾਈ ਵੋਮਿਕਾ ਓਨਲੀ? ਅਸੀਂ ਨਾ ਜਦੋਂ ਰੱਬ ਦਾ ਰੇਡੀਓ 2 ਦੇ ਵਿੱਚ ਵੋਮਿਕਾ ਦਾ ਗੈਸਟ ਅਪੀਅਰੈਂਸ ਸੀਗੀ ਜੀ, ਇਹਨਾਂ ਦੀ ਅਤੇ ਰਣਜੀਤ ਬਾਵਾ ਜੀ ਦੀ, ਦੋਨਾਂ ਦੀ ਗੈਸਟ ਅਪੀਅਰੈਂਸ ਸੀਗੀ, ਉਦੋਂ ਅਸੀਂ ਦੇਖਿਆ ਵੀ ਵੋਮਿਕਾ ਦਾ ਜਿਹੜਾ ਕੰਮ ਨੂੰ ਲੈ ਕੇ ਉਹਦਾ ਨਜ਼ਰੀਆ ਸੀ ਜਾਂ ਕੰਮ ਕਰਨ ਦਾ ਸਟਾਈਲ ਸੀ ਜੀ, ਪਤਾ ਲੱਗਦਾ ਸੀ ਵੀ ਇੱਕ ਬਹੁਤ ਮਿਹਨਤੀ ਐਕਟਰ ਆ, ਹੈ ਨਾ, ਉਹ ਚੀਜ਼ ਦਿਖ ਰਹੀ ਸੀ ਉਹਨਾਂ 'ਚੋਂ, ਅਤੇ ਉਦੋਂ ਅਸੀਂ ਸੋਚਿਆ ਵੀ ਕੋਈ ਨਾ ਕੋਈ ਮੂਵੀ ਜਿਹੜੀ ਹੋਈ, ਕਿਉਂਕਿ
ਜਿਹੜੇ ਆਰਟਿਸਟ ਨੇ ਉਹਨਾਂ ਨੂੰ ਵੀ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਉਹਨਾਂ ਨੂੰ ਕੰਪਲੀਮੈਂਟ ਕਰਦੀਆਂ ਜੀ। ਤਾਂ ਕਰਕੇ ਫਿਰ ਜਦੋਂ ਇਹ ਕਨਸੈਪਟ ਆਇਆ ਤਾਂ ਸਾਨੂੰ ਲੱਗਿਆ ਵੀ ਇਹ ਕਨਸੈਪਟ ਦੇ ਵਿੱਚ ਜ਼ਿਆਦਾਤਰ ਵਾਮਿਕਾ ਹੀ ਜਾਣਗੇ ਰਾਈਟ, ਕਿਉਂਕਿ ਉਹ ਸਟੋਰੀ ਇੱਦਾਂ ਦੀ, ਕਰੈਕਟਰ ਇੱਦਾਂ ਦਾ। ਅਤੇ ਫਿਰ ਜਿਹੜਾ ਇਹ ਕਰੈਕਟਰ ਸੀ ਅੰਬਰ ਦਾ, ਅੰਬਰ ਨੂੰ ਸਾਨੂੰ ਲੱਗਿਆ ਜੇ ਅੰਬਰ ਸੋਚਦੇ ਸੀ ਤਾਂ ਦੇਖਦੀ ਵਾਮਿਕਾ ਸੀ ਜੀ, ਡਾਇਰੈਕਟਰ ਨੂੰ ਵੀ। ਜਦੋਂ ਫਿਰ ਸਾਰੇ ਬੈਠ ਕੇ ਡਿਸਕਸ਼ਨ ਹੋਈ, ਦੈਨ ਸੋਚਿਆ ਵੀ ਵਾਮਿਕਾ ਹੀ ਇਹਦੇ ਲਈ ਬੈਸਟ ਨੇ, ਵੀ ਵਾਮਿਕਾ ਜੀ ਨੂੰ ਇਹ ਪਹਿਲਾਂ ਅਪਰੋਚ ਕੀਤੀ ਜਾਵੇ। ਤੁਸੀਂ ਜਿੱਦਾਂ ਕਿ ਕਿਹਾ, ਵਾਮਿਕਾ ਦਾ ਅਸਲ ਸੁਭਾਅ ਵੀ ਅਸਲ ਜ਼ਿੰਦਗੀ ਦਾ ਕਾਫੀ ਹੱਦ ਤੱਕ ਚੁਲਬਲੀ, ਬਿਲਕੁਲ ਉਦਾਂ ਦਾ, ਤੇ ਮਤਲਬ ਫ੍ਰੀ ਸਟਾਈਲ ਜਿਹਾ ਜਿਉਣ ਦਾ, ਅਲਾਈਵ ਰਾਈਟ ਬਿਲਕੁਲ। ਤੇ ਉਹਨਾਂ ਨੇ ਫਿਲਮ ਦੇ ਵਿੱਚ ਵੀ ਕੰਪਲੇਂਟ ਕੀਤੀ ਹੈ, ਤੇ ਅਸਲ ਜ਼ਿੰਦਗੀ 'ਚ ਵੀ ਬੜਿਆਂ ਨੂੰ ਇਸ ਗੱਲ ਦੀ ਕਨਫਿਊਜ਼ਨ ਹੈ ਕਿ ਤੁਸੀਂ ਜਿਹੜੇ, ਇਹ ਬਹੁਤ ਬੋਰਿੰਗ ਬੰਦਾ ਹੈ, ਇਹ ਬਹੁਤ ਅੜਬ ਬੰਦਾ ਹੈ, ਇਹ ਬਹੁਤ ਰੂਡ ਬੰਦਾ ਹੈ, ਜੋ ਕਿ ਹੈ ਨਹੀਂ। ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਤਰਸੇਮ ਜੀ ਆਪਣੇ ਕਿਰਦਾਰ ਦੇ ਨਾਲ ਕਿਸ ਹੱਦ ਤੱਕ ਮੈਚ ਕਰਦੇ ਨੇ। ਮੈਂ ਉਹਦੇ ਵਿੱਚ ਜਿਹੜਾ ਜਗਤੇਸ਼ਵਰ ਦਾ ਕਰੈਕਟਰ ਆ, ਮਤਲਬ ਥੋੜ੍ਹੀਆਂ ਬਹੁਤੀਆਂ ਸਿਮਿਲੈਰਿਟੀਜ਼ ਹੈਗੀਆਂ ਨੇ ਉਹਦੇ ਵਿੱਚ, ਅਤੇ ਥੋੜ੍ਹੀਆਂ ਬਹੁਤੀਆਂ ਨਾਲੋਂ ਥੋੜ੍ਹੀਆਂ ਜ਼ਿਆਦਾ ਕਹਿ ਸਕਦਾ ਮੈਂ, ਹੈ ਨਾ। ਅਤੇ ਪਰ ਉਹ ਜਾਣੀ ਇੱਕ ਐਕਸਟ੍ਰੀਮ ਵਰਜ਼ਨ ਆ, ਜੇ ਮੈਂ ਕਹਾਂ ਤਰਸੇਮ ਜੱਸੜ ਦਾ, ਉਹ ਐਕਸਟ੍ਰੀਮ ਵਰਜ਼ਨ ਹੋਊਗਾ ਆਈ ਥਿੰਕ, ਜਾਂ ਮੇਰੇ ਨਾਲ 10-20% ਸਿਮਿਲੈਰਿਟੀਜ਼ ਹੋਣੀਆਂ ਨੇ, ਉਹ ਪਰ ਮੈਨੂੰ ਲੱਗਦਾ ਸਾਰਿਆਂ ਨਾਲੇ ਹੋਣੀਆਂ ਨੇ ਜਿਹੜੀਆਂ ਉਹ ਕਰੈਕਟਰ ਦੀਆਂ ਹੋਣੀਆਂ, ਕਿਉਂਕਿ ਹਰੇਕ ਨੂੰ ਸਫਾਈ ਪਸੰਦ ਆ ਜੀ। ਜ਼ਿਆਦਾਤਰ ਆਪਾਂ ਨੂੰ ਇਹੀ ਹੁੰਦਾ ਨਾ, ਆਪਾਂ ਨੂੰ ਸਾਫ਼ ਚੀਜ਼ਾਂ ਹੀ ਵਧੀਆ ਲੱਗਦੀਆਂ, ਗੱਡੀ ਸਾਫ਼ ਵਧੀਆ ਲੱਗਦੀ, ਘਰ ਸਾਫ਼ ਵਧੀਆ ਲੱਗਦਾ, ਵੀ ਸਫਾਈ ਹੋਵੇ। ਕਈਆਂ 'ਚ ਹਿੰਮਤ ਹੁੰਦੀ ਜਦੇ ਕਰ ਲੈਂਦੇ, ਕਈਆਂ 'ਚ ਹਿੰਮਤ ਘੱਟ ਹੁੰਦੀ 2 ਦਿਨ ਬਾਅਦ ਕਰ ਲੈਂਦੇ, ਪਰ ਕਰ ਲੈਂਦੇ ਹਾਂ, ਹੈ ਨਾ। ਜਿਵੇਂ ਉਹ ਚੀਜ਼ਾਂ ਮੈਨੂੰ ਵੀ ਪਸੰਦ ਨੇ, ਮੈਨੂੰ ਸਫਾਈ ਪਸੰਦ ਆ, ਮਤਲਬ ਮੈਨੂੰ ਚੀਜ਼ਾਂ ਔਰਗਨਾਈਜ਼ਡ ਵਧੀਆ ਲੱਗਦੀਆਂ ਨੇ ਜੀ, ਇੱਕ ਮੈਨਰ 'ਚ ਹੋਣ ਵਧੀਆ ਲੱਗਦੀਆਂ ਨੇ, ਉਹ ਮੈਨੂੰ ਵੀ ਪਸੰਦ ਨੇ। ਪਰ ਉਹਨੂੰ ਬਹੁਤ ਜ਼ਿਆਦਾ, ਉਹਨੂੰ OCD ਆ ਬੇਸਿਕਲੀ, ਜਗਤੇਸ਼ਵਰ ਨੂੰ ਚੀਜ਼ਾਂ ਨੂੰ ਲੈ ਕੇ OCD ਆ। ਹੁਣ ਜਿਵੇਂ ਆਹ ਟੇਬਲ ਆ, ਮੈਂ ਅਨੁਸਾਰ ਤੁਹਾਨੂੰ ਮੈਂ ਦੱਸਾਂ ਤਾਂ ਮੈਂ ਇਹ ਦੇਖਿਆ ਟੇਢਾ ਪਿਆ ਥੋੜ੍ਹਾ ਜਿਹਾ, ਹੈ ਨਾ। ਹੁਣ ਇਹ ਕੈਮਰੇ ਦੇ ਐਂਗਲ ਦੇ ਹਿਸਾਬ ਨਾਲ ਦੋਨੋਂ ਪਾਸੇ ਉਹਨਾਂ ਨੇ ਉਸ ਹਿਸਾਬ ਨਾਲ ਸ਼ਾਇਦ ਰੱਖਿਆ ਹੋਊਗਾ, ਪਰ ਜੇ ਆਪਾਂ ਉੱਦਾਂ ਦੇਖੀਏ ਤਾਂ ਮੈਨੂੰ ਲੱਗ ਰਿਹਾ ਵੀ ਇਹ ਥੋੜ੍ਹਾ ਜਿਹਾ 4 ਇੰਚ ਇੱਧਰ ਨੂੰ ਹੋਣ ਵਾਲਾ, ਹੈ ਨਾ। ਅਤੇ ਇਹ ਚੀਜ਼ਾਂ ਹੈਗੀਆਂ ਜਗਤੇਸ਼ਵਰ ਦੀਆਂ। ਮੈਨੂੰ ਇਹ ਚੀਜ਼ਾਂ, ਮੈਂ ਅਬਜ਼ਰਵ ਤਾਂ ਹੁਣ ਕਰ ਰਿਹਾ, ਕਿਉਂਕਿ ਜਦੋਂ ਕਰੈਕਟਰ ਕੀਤਾ ਤੁਸੀਂ, ਤੁਹਾਨੂੰ ਪਤਾ ਵੀ ਉਹ ਚੀਜ਼ ਤੁਹਾਡੇ ਅੰਦਰੋਂ ਇੱਕਦਮ ਜਾਂਦੀ ਨਹੀਂ ਆ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ, ਥੋੜ੍ਹੀਆਂ ਜਿਹੀਆਂ ਪੈੜਾਂ ਤੁਹਾਡੇ 'ਚ ਛੱਡ ਕੇ ਜਾਂਦੀ ਆ, ਹੈ ਨਾ। ਹੁਣ ਉਹ ਚੀਜ਼ਾਂ ਮੈਂ ਅਬਜ਼ਰਵ ਕਰਦਾ ਰਹਿਣਾ, ਪਰ ਮੈਨੂੰ ਉਹ ਚੀਜ਼ਾਂ ਦਾ ਮਾਇੰਡ ਨਹੀਂ ਹੈ। ਜਗਤੇਸ਼ਵਰ ਨੂੰ ਉਹ ਚੀਜ਼ਾਂ ਦਾ ਮਾਇੰਡ ਆ, ਬਹੁਤ ਜ਼ਿਆਦਾ ਮਾਇੰਡ ਆ, ਮਤਲਬ ਉਹਨੂੰ ਉਹ ਬੁਰਾ ਲੱਗਦਾ, ਅਤੇ ਉਹ ਚੀਜ਼ਾਂ ਨੂੰ ਲੈ ਕੇ ਬੜਾ ਟਿਪੀਕਲ ਆ। ਅਤੇ ਚੀਜ਼ ਆਪਣੇ ਸ਼ੂਟ ਹੋਈ ਆ ਮੂਵੀ ਇਹ 2019 'ਚ, ਕੋਵਿਡ ਤੋਂ ਪਹਿਲਾਂ, ਪਰ ਮੈਂ ਕਹਿੰਦਾ ਇਹ ਵਧੀਆ ਹੋਇਆ ਸਾਡੀ ਡਿਲੇ ਹੋਈ ਆ, ਕਿਉਂਕਿ ਹਰੇਕ ਚੀਜ਼ ਬੰਦਾ ਕੋਵਿਡ ਤੋਂ ਬਾਅਦ ਤਾਂ ਇਕੱਲਾ ਇਕੱਲਾ ਬੰਦਾ ਆਪਣੇ ਨਾਲ ਰਿਲੇਟ ਕਰ ਸਕਦਾ। ਹਰੇਕ ਬੰਦਾ ਸੈਨੇਟਾਈਜ਼ ਕਰਦਾ ਫਿਰਦਾ ਸੀ, ਹਰੇਕ ਬੰਦਾ ਹੱਥ ਨਹੀਂ ਸੀ ਮਿਲਾਉਂਦਾ, ਕਹਿੰਦੇ ਸੀ ਸਤਿ ਸ਼੍ਰੀ ਅਕਾਲ, ਹੈ ਨਾ, ਕਿਤੇ ਫਾਲਤੂ ਹੱਥ ਨਹੀਂ ਸੀ ਰੱਖਦੇ। ਤਾਂ ਮੈਨੂੰ ਲੱਗਦਾ ਹੁਣ ਜ਼ਿਆਦਾ ਰਿਲੇਟੇਬਲ ਹੋ ਗਈ ਆ ਮੂਵੀ, ਹੋਰ ਵੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਰੀਅਲਿਸਟਿਕ ਵੀ ਹੋ ਗਈ ਆ, ਅਤੇ ਹੋਰ ਵੀ ਜ਼ਿਆਦਾ ਤੁਹਾਨੂੰ ਵਧੀਆ ਵੀ ਲੱਗੂਗੀ। ਬਿਲਕੁਲ, ਟ੍ਰੇਲਰ ਜੇਕਰ ਆਪਾਂ ਵੇਖਿਆ ਹੈ ਨਾ, ਹਰ ਇੱਕ ਇਮੋਸ਼ਨ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਰੋਮਾਂਟਿਕ ਪਾਰਟ ਦੀ ਜੇਕਰ ਗੱਲ ਕਰੀਏ, ਤਰਸੇਮ ਜੀ ਕਿੰਨਾ ਔਖਾ ਹੈ ਔਨ ਸਕਰੀਨ ਰੋਮਾਂਸ ਕਰਨਾ? ਮੇਰੇ ਲਈ ਇਹ ਪਹਿਲਾਂ ਤਾਂ ਥੋੜ੍ਹਾ ਜਿਹਾ ਔਖਾ ਹੀ ਰਿਹਾ, ਔਨ ਸਕਰੀਨ ਰੋਮਾਂਸ ਕਹਿ ਲਓ ਚਾਹੇ ਉੱਦਾਂ ਵੀ ਰੋਮਾਂਸ ਕਹਿ ਲਓ, ਇਹ ਔਨ ਸਕਰੀਨ ਦੇ ਉੱਤੇ ਤਾਂ ਫਿਰ ਥੋੜ੍ਹਾ ਜਿਹਾ ਹੁੰਦਾ ਔਖਾ। ਪਰ ਹੁਣ ਹੌਲੀ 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 ਮੈਨੂੰ ਲੱਗਦਾ ਵੀ ਤੁਸੀਂ ਨਾ ਉਹ ਜਦੋਂ ਕੈਮਰੇ ਅੱਗੇ ਆਉਂਦੇ ਹੋ ਤਾਂ ਸਾਰਾ ਕੁਝ ਭੁੱਲ ਜਾਂਦੇ ਹੋ, ਜਾਂ ਜਿਵੇਂ ਜਦੋਂ ਸਟੇਜ 'ਤੇ ਜਾਈਦਾ ਗਾਉਣ ਲੱਗੀਦਾ ਤਾਂ ਉਦੋਂ ਸਾਰੇ ਦੁੱਖ ਸੁੱਖ ਇੱਕ ਵਾਰ ਸਾਈਡ 'ਤੇ ਹੋ ਜਾਂਦੇ, ਉਦੋਂ ਤੁਸੀਂ ਸਿਰਫ ਉਹ ਇੱਕ ਰੰਗਮੰਚ ਉਹ ਸਟੇਜ ਦੇ ਇੱਕ ਅਦਾਕਾਰ ਬਣ ਜਾਂਦੇ ਹੋ, ਜਿਹੜਾ ਤੁਹਾਨੂੰ ਇੱਕ ਉਹ 2-3 ਘੰਟੇ ਦੀ ਪਰਫੋਰਮੈਂਸ ਦਿਖਦੀ ਹੁੰਦੀ। ਉੱਦਾਂ ਹੀ ਹੁਣ ਹੌਲੀ ਹੌਲੀ ਉਹ ਚੀਜ਼ਾਂ ਇੰਨੀਆਂ ਕੁ ਮਤਲਬ ਤੁਹਾਡੇ ਅੰਦਰ ਆ ਜਾਂਦੀਆਂ, ਜਦੋਂ ਕੈਮਰਾ ਚੱਲਦਾ ਦੇਖਦੇ ਹਾਂ ਤਾਂ ਹੁਣ ਪਿੱਛੇ ਕੀ ਆ ਅੱਗੇ ਕੀ ਆ ਭੁੱਲ ਜਾਂਦਾ, ਤਾਂ ਉਦੋਂ ਇਹ ਹੁੰਦਾ ਵੀ ਕਰਨਾ ਕੀ ਆ ਜੀ। ਸੋ ਜਿਹੜਾ ਤੁਸੀਂ ਕਿਹਾ ਕਿ 20% ਤੋਂ ਥੋੜ੍ਹਾ ਜਿਹਾ ਜ਼ਿਆਦਾ ਹੀ ਮੇਰਾ ਜਿਹੜਾ ਸੁਭਾਅ ਹੈ ਉਹ ਹੈ ਨਾ ਮੈਚ ਕਰਦਾ, ਕੀ ਉਹ ਰੋਬ ਅਤੇ ਅਸੂਲਾਂ ਦੀ ਗੱਲ ਕੀਤੀ ਗਈ ਹੈ? ਉਹ ਮਤਲਬ ਤੁਸੀਂ ਉਹਦਾ ਕਹਿ ਲਓ ਡਰੈਸਿੰਗ ਸਟਾਈਲ ਜੀ, ਜਿਵੇਂ ਅਸੂਲ ਕਹਿ ਲਈਏ ਆਪਾਂ, ਮੈਂ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਫੋਲੋ ਕਰਦਾ, ਮਤਲਬ ਉਵੇਂ ਹੀ ਸਾਰਿਆਂ ਦੀ ਜ਼ਿੰਦਗੀ 'ਚ ਹੁੰਦਿਆਂ ਮੈਨੂੰ ਲੱਗਦਾ, ਮੈਂ ਇਕੱਲਾ ਨਹੀਂ, ਹਰੇਕ ਨੇ ਜ਼ਿੰਦਗੀ 'ਚ 2-4 ਚੀਜ਼ਾਂ 5-7 ਚੀਜ਼ਾਂ ਇੱਦਾਂ ਦੀਆਂ ਸੋਚੀਆਂ ਹੁੰਦੀਆਂ ਵੀ ਮੈਂ ਯਾਰ ਆਹ ਚੀਜ਼ਾਂ ਨੇ, ਇਹ ਮੇਰੇ ਅੰਦਰ ਨੈਚੁਰਲੀ ਮੇਰੇ ਘਰਦਿਆਂ ਵੱਲੋਂ ਫਿੱਟ ਨੇ ਜਾਂ ਮੇਰੇ 'ਚ ਫਿੱਟ ਨੇ, ਵੀ ਆਪਾਂ ਉਹਨਾਂ ਦੇ ਹਿਸਾਬ ਨਾਲ ਚੱਲਣਾ, ਆਹ ਇੱਕ ਮੇਰੀ ਲਾਈਨ ਆ, ਆਹ ਲਾਈਨ ਨਹੀਂ ਆਪਾਂ ਟੱਪ ਸਕਦੇ, ਇਹ ਤੋਂ ਬਾਅਦ ਫਿਰ ਚਾਹੇ ਜੋ ਮਰਜ਼ੀ ਹੋ ਜਾਵੇ। ਜਿਵੇਂ ਹਰੇਕ ਬੰਦੇ ਨੇ ਆਪਣੀ ਲਾਈਫ 'ਚ ਸੋਚਿਆ ਹੁੰਦਾ, ਉਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ, ਉਹ ਹੈਗੀਆਂ ਨੇ ਇੱਕ, ਉਹ ਜਗਤੇਸ਼ਵਰ ਦੇ ਵਿੱਚ ਵੀ ਹੈਗੀਆਂ ਨੇ, ਉਹ ਮੇਰੇ 'ਚ ਵੀ ਹੈਗੀਆਂ ਨੇ। ਜਗਤੇਸ਼ਵਰ 'ਚ ਉਹ ਅਲੱਗ ਤਰ੍ਹਾਂ ਦੀਆਂ ਨੇ, ਮੇਰੇ 'ਚ ਥੋੜ੍ਹੀਆਂ ਜਿਹੀਆਂ ਅਲੱਗ ਤਰ੍ਹਾਂ ਦੀਆਂ ਹੋਣਗੀਆਂ, ਇਹ ਚੀਜ਼ਾਂ ਸਾਰੀਆਂ ਹੈਗੀਆਂ ਨੇ। ਬਾਕੀ ਤਾਂ ਮਤਲਬ ਆਲ ਟੂਗੈਦਰ ਦੇਖਣ ਨੂੰ ਜਾਂ ਸਟਾਈਲਿੰਗ ਉਹ ਆਲਮੋਸਟ ਸੇਮ ਆ, ਹਾਂ ਮੇਰੀ ਉਹਦੇ ਵਰਗੀ ਵਾਕ ਨਹੀਂ ਹੈ, ਮੇਰਾ ਉਹਦੇ ਵਰਗੀ ਉਹ ਸਟਿਫਨੈਸ ਨਹੀਂ ਹੈ, ਉਹ ਤਾਂ ਬੈਠ ਕੇ ਗੱਲ ਹੀ ਨਹੀਂ ਕਰਦਾ, ਮੈਂ ਤਾਂ ਸਾਰਾ ਦਿਨ ਆਪਣੇ ਦੋਸਤਾਂ 'ਚ ਮੈਂ ਕਹਿੰਦਾ ਅਸੀਂ ਕਮਲੇ ਮਾਰਦੇ ਰਹਿੰਦੇ ਹਾਂ, ਹੈ ਨਾ। ਪਰ ਜਦੋਂ ਕੋਈ ਸੋਚਣ ਵਾਲੀ ਗੱਲ ਆ ਤਾਂ ਫਿਰ ਗੰਭੀਰਤਾ ਨਾਲ ਸੋਚੀ ਦੀ ਵੀ ਆ। ਜੇ ਤੁਸੀਂ ਗੱਲ ਕੀਤੀ ਡਰੈਸਿੰਗ
ਰੱਖਣਾ ਹੈ ਨਾ ਜਾਂ ਜਿਹੜੀਆਂ ਪੱਗਾਂ ਦੇ ਰੰਗ ਆਪਾਂ ਨੂੰ ਚਾਹੀਦੇ ਆ ਪੱਗ ਨੂੰ ਬੰਨਣਾ ਇਹ ਸਾਡਾ ਇਕੱਲਾ ਸ਼ੌਂਕ ਨਹੀਂ ਆ ਇਹ ਤਾਂ ਮੇਰਾ ਮਤਲਬ ਇਹ ਤਾਂ ਆਪਣਾ ਦਿਲ ਆ ਹੈ ਨਾ ਇਹ ਤਾਂ ਇਹਦੇ ਵਿੱਚ ਸ਼ੌਂਕ ਨਹੀਂ ਆ ਸ਼ੌਂਕ ਹੈਗਾ ਉਹਦੇ ਨਾਲ ਕੱਪੜੇ ਕਿੱਦਾਂ ਦੇ ਪਾਉਣੇ ਆ ਕੀ ਪਾਉਣਾ ਉਹ ਮੈਨੂੰ ਇਹ ਲੱਗਦਾ ਹੁੰਦਾ ਵੀ ਜਿਵੇਂ ਦੇ ਆਪਾਂ ਪਿੰਡਾਂ 'ਚ ਜਾਂ ਆਮ ਸਰਦਾਰ ਆਪਾਂ ਦੇਖਦੇ ਹਾਂ ਹੈ ਨਾ ਉਹ ਚੀਜ਼ ਹੋਣੀ ਚਾਹੀਦੀ ਹੈ ਜਿਹੜੀ ਅਸਲੀ ਆ ਹੈ ਨਾ ਜਿਵੇਂ ਦੇ ਮੈਂ ਪਾ ਸਕਦਾ ਮੈਂ ਕੈਮਰੇ ਮੂਹਰੇ ਵੀ ਪਾ ਸਕਦਾ ਮੈਂ ਆਫ ਸਕਰੀਨ ਵੀ ਪਾ ਸਕਦਾ ਮੈਨੂੰ ਸੂਟ ਪਸੰਦ ਨੇ ਹੈ ਨਾ ਡੀਸੈਂਟ ਜੀਆਂ ਚੀਜ਼ਾਂ ਮੈਨੂੰ ਸੋਬਰ ਸਟਾਈਲਿੰਗ ਜ਼ਿਆਦਾ ਪਸੰਦ ਆ ਬਟ ਉਹ ਤੋਂ ਬਾਅਦ ਆਪਾਂ ਐਂਡ ਆਫ ਦਾ ਡੇ ਇੱਕ ਹੁਣ ਐਕਟਰ ਹਾਂ ਹੁਣ ਮੈਨੂੰ ਕਿਸੇ ਫਿਲਮ 'ਚ ਹੋ ਸਕਦਾ ਕਿੱਦਾਂ ਦਾ ਕਰੈਕਟਰ ਹੋਵੇ ਮੈਨੂੰ ਉਹ ਜਿਹੇ ਹੀ ਪਾਉਣੇ ਪੈਣ ਇਹ ਜ਼ਰੂਰੀ ਨਹੀਂ ਮੈਂ ਜਗਤੇਸ਼ਵਰ ਬਣ ਕੇ ਸੂਟ ਏ ਪਾਊਂਗਾ ਹਾਂ ਨੋਰਮਲ ਜ਼ਿੰਦਗੀ 'ਚ ਤਰਸੇਮ ਜੱਸੜ ਨੂੰ ਕੀ ਪਸੰਦ ਆ ਤਾਂ ਮੈਨੂੰ ਸੋਬਰ ਕਲੋਥਿੰਗ ਜਿਹੜੀ ਹੈਗੀ ਆ ਪਿਸਟਲ ਜੇ ਕਲਰ ਹੋਣ ਅਤੇ ਉਹ ਚੀਜ਼ਾਂ ਮੈਨੂੰ ਜ਼ਿਆਦਾ ਵਧੀਆ ਲੱਗਦੀਆਂ ਕੀ ਇਹ ਘਰੋਂ ਮਿਲਿਆ ਸਾਰਾ ਕੁਛ ਜਾਂ ਕਿਸੇ ਹੋਰ ਤੋਂ ਇੰਸਪਾਇਰ ਹੋਏ ਹੋ ਲਾਈਫ ਵਿੱਚ ਘਰੋਂ ਮਿਲਿਆ ਵੀ ਕਹਿ ਸਕਦੇ ਹਾਂ ਕਿਉਂਕਿ ਤੁਹਾਨੂੰ ਸਾਰੀਆਂ ਚੀਜ਼ਾਂ ਘਰੋਂ ਹੀ ਮਿਲਦੀਆਂ ਤੁਹਾਡੇ ਫਾਦਰ ਤੋਂ ਮਿਲਦੀਆਂ ਹੈ ਨਾ ਤੁਹਾਡੇ ਘਰ 'ਚੋਂ ਮਿਲਦੀਆਂ ਹੁਣ ਜਿੱਦਾਂ ਦਾ ਪਾਪਾ ਦਾ ਸੁਭਾਅ ਉਹਨਾਂ ਦਾ ਹੀ ਅੰਸ਼ ਅੱਗੇ ਮੇਰੇ 'ਚ ਆਇਆ ਮਤਲਬ 10-20% 40% ਜਿੰਨਾ ਵੀ ਮੈਂ ਕੈਰੀ ਕਰ ਸਕਦਾ ਮੈਂ ਕੋਸ਼ਿਸ਼ ਕਰਦਾ ਹੈ ਨਾ ਉਹ ਚੀਜ਼ਾਂ ਬਾਕੀ ਕੱਪੜਿਆਂ ਦੀ ਸੈਂਸ ਉਹ ਮੈਨੂੰ ਕੁਦਰਤੀ ਜਦੋਂ ਤੁਸੀਂ ਪੜ੍ਹਦੇ ਹੋ ਨਾਲ ਦੀ ਨਾਲ ਹੌਲੀ ਹੌਲੀ ਤੁਸੀਂ ਦੁਨੀਆ ਦੇਖਦੇ ਹੋ ਆਪੇ ਤੁਹਾਡੇ 'ਚ ਇੰਪਰੂਵ ਹੋਈ ਜਾਂਦੀ ਆ ਤੁਹਾਨੂੰ ਉਹ ਚੀਜ਼ਾਂ ਮਿਲੀ ਜਾਂਦੀਆਂ ਉਹ ਮੈਨੂੰ ਸ਼ੌਂਕ ਸੀਗਾ ਉਹ ਡੇ ਬਾਈ ਡੇ ਜਿੰਨੀ ਕੁ ਅਕਲ ਆਈ ਜਾਂਦੀ ਆ ਓਨਾ ਕੁ ਆਪਾਂ ਹੋਰ ਅੱਗੇ ਤੁਰੀ ਜਾਂਦੇ ਹਾਂ ਹੈ ਨਾ ਉਹ ਮੈਨੂੰ ਲੱਗਦਾ ਓਨੇ ਕੁ ਅੱਛਾ ਤੁਹਾਡੇ ਨਾਲ ਜਿੱਦਾਂ ਗੱਲਬਾਤ ਕਰਦੇ ਹੋ ਤੁਸੀਂ ਹਰ ਗੱਲ ਨੂੰ ਬੜੇ ਵਿਸਤਾਰ ਦੇ ਨਾਲ ਦੱਸਦੇ ਹੋ ਪਤਾ ਲੱਗਦਾ ਹੈ ਨਾ ਹੁਣ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਹਰ ਚੀਜ਼ ਫੈਸ਼ਨ ਬਣ ਰਹੀ ਹੈ ਪੱਗ ਤੁਸੀਂ ਬੰਨੀ ਜਿਵੇਂ ਹੈ ਨਾ ਸਟਾਈਲ ਬੜੇ ਲੋਕ ਤੁਹਾਡੇ ਫੈਨਸ ਫੋਲੋ ਕਰਨ ਦੀ ਕੋਸ਼ਿਸ਼ ਕਰਨਗੇ ਤੁਸੀਂ ਸਿਮਰਨਾ ਪਾਇਆ ਹੋਇਆ ਰਹੇ ਸੋ ਇਹ ਮੈਂ ਬਹੁਤ ਪਹਿਲਾਂ ਸਕੂਲ ਟਾਈਮ ਦੇ ਵਿੱਚ ਵੇਖਦੀ ਹੁੰਦੀ ਸੀ ਕੁਛ ਮੁੰਡਿਆਂ ਨੇ ਪਾਇਆ ਹੁੰਦਾ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੁੰਦਾ ਸੀ ਨਹੀਂ ਵੀ ਛਕਿਆ ਹੁੰਦਾ ਸੀ ਜੋ ਸਿੱਖ ਪਰਿਵਾਰਾਂ ਨੂੰ ਪਾਉਂਦੇ ਸੀ ਤੁਸੀਂ ਹਜੇ ਤੱਕ ਪਾਇਆ ਹੋਇਆ ਇਹ ਤੁਹਾਨੂੰ ਘਰ ਦੇ ਵਿੱਚ ਕਿਸੇ ਨੇ ਪਵਾਇਆ ਸੀ ਪਹਿਲੀ ਵਾਰ ਇਹ ਪਾਪਾ ਦੇ ਪਾਇਆ ਹੁੰਦਾ ਸੀਗਾ ਅੱਛਾ ਉਹਨਾਂ ਨੇ ਹੁਣ ਵੀ ਪਾਇਆ ਹੁੰਦਾ ਜੀ ਤੇ ਉਹਨਾਂ ਨੇ ਮੈਨੂੰ ਇਹ ਜਦੋਂ ਦਿੱਤਾ ਵੀ ਸੀਗਾ ਹੈ ਨਾ ਜਾਂ ਜਦੋਂ ਕਿਹਾ ਵੀ ਸੀਗਾ ਇਹ ਮਤਲਬ ਆਪਾਂ ਇਹਦਾ ਨਾਮ ਤੁਸੀਂ ਦੁਬਾਰਾ ਲਓ ਇੱਕ ਵਾਰ ਮੈਂ ਤੁਹਾਨੂੰ ਦੱਸਦਾ ਸਿਮਰਨਾ ਯੈਸ ਹੈ ਨਾ ਸਿਮਰਨਾ ਕਿਉਂਕਿ ਇਹਨੂੰ ਦੇਖ ਕੇ ਫਿਰ ਸਿਮਰਨਾ ਯਾਦ ਆਉਂਦਾ ਜੀ ਜੀ ਇਹ ਤਾਂ ਹੁੰਦਾ ਮਤਲਬ ਜਦੋਂ ਵੀ ਤੁਸੀਂ ਇਹਨੂੰ ਦੇਖਦੇ ਹੋ ਜਿਵੇਂ ਜਾਂ ਇਹਦੀ ਗੱਲ ਕਰਦੇ ਹੋ ਜਾਂ ਪੁੱਛਦਾ ਤਾਂ ਇਹ ਦੇਖ ਕੇ ਮਤਲਬ ਆਪਾਂ ਨੂੰ ਯਾਦ ਆਉਂਦਾ ਹੈ ਨਾ ਰੱਬ ਯਾਦ ਆਉਂਦਾ ਜਿਹਨੂੰ ਸਿਮਰਨਾ ਉਹਨੂੰ ਯਾਦ ਆਉਂਦਾ ਰਾਈਟ ਤੇ ਜਦੋਂ ਯਾਦ ਆਉਂਦਾ ਤਾਂ ਓਬਵੀਅਸਲੀ ਤੁਸੀਂ ਫਿਰ ਜਦ ਇਹ ਵੀ ਦੇਖਦੇ ਹੋ ਨਾ ਮੈਨੂੰ ਉਹਨੇ ਕਿੰਨਾ ਕੁਛ ਦੇਤਾ ਫਿਰ ਸ਼ੁਕਰ ਵੀ ਯਾਦ ਆਉਂਦਾ ਇਹਦੇ ਨਾਲ ਉਹ ਸਾਰੀਆਂ ਚੀਜ਼ਾਂ ਜੁੜੀਆਂ ਤੇ ਮੇਰੇ ਲਈ ਤਾਂ ਮਤਲਬ ਮਹਾਰਾਜ ਵੱਲੋਂ ਕਿਰਪਾ ਰਹੇ ਤਾਂ ਇਹ ਸਾਰੀ ਉਮਰ ਨਾਲ ਰਹੂਗਾ ਜੀ ਬਿਲਕੁਲ ਔਰ ਮੈਨੂੰ ਲੱਗਦਾ ਕਿ ਪਰਮਾਤਮਾ ਦੀ ਮਿਹਰ ਵਾਕਈ ਹੁੰਦੀ ਹੈ ਜਦੋਂ ਤੁਸੀਂ ਦਿਲੋਂ ਤੁਹਾਡੀਆਂ ਕਹਿੰਦੇ ਨਾ ਵੀ ਨੀਤਾਂ ਸੱਚੀਆਂ ਹੋਣੀਆਂ ਚਾਹੀਦੀਆਂ ਮੁਰਾਦਾਂ ਆਪਣੇ ਆਪ ਲੱਗਦੀਆਂ ਨੇ ਬਾਹਰਲੇ ਮੁਲਕ ਜਦੋਂ ਪੜ੍ਹਾਈ ਕਰਕੇ ਸਟਰਗਲਿੰਗ ਟਾਈਮ ਦੇ ਵਿੱਚ ਗਏ ਸੀਗੇ ਜਿਸ ਪੱਗ ਨੂੰ ਜਿਸ ਦਸਤਾਰ ਨੂੰ ਅੱਜ ਪੂਰੀ ਦੁਨੀਆ ਦੇ ਵਿੱਚ ਮਾਣ ਵਾਂਗ ਤੁਸੀਂ ਸਜਾਇਆ ਹੋਇਆ ਹੈ ਇਸ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਸੀਗੀ ਹਾਂ ਰੇਸਿਜ਼ਮ ਜ਼ਰੂਰ ਮੈਂ ਕੀਤਾ ਫੇਸ ਉੱਥੇ ਬਾਹਰ ਹੈ ਨਾ ਇਸੇ ਕਰਕੇ ਹੀ ਮੈਂ ਟਰਬਨੇਟਰ ਸੌਂਗ ਦੀ ਵੀਡੀਓ ਵੀ ਤੁਸੀਂ ਦੇਖੋ ਤਾਂ ਉਹੀ ਸੀ ਵੀ ਉਹ ਇੱਕ ਸਰਦਾਰ ਬੰਦੇ ਨੂੰ ਲੈ ਕੇ ਜਾਂ ਇੱਕ ਰੇਸਿਜ਼ਮ ਨੂੰ ਲੈ ਕੇ ਉਹੀ ਸੀਗੀ ਅਤੇ ਇਸੇ ਕਰਕੇ ਉਹ ਚੀਜ਼ਾਂ ਮੈਂ ਨੇੜਿਓਂ ਦੇਖੀਆਂ ਹੋਣ ਕਰਕੇ ਹੀ ਤੁਸੀਂ ਇਹ ਕਹਿ ਲਓ ਵੀ ਮੈਂ ਜਦੋਂ ਮੈਂ ਇੰਡਸਟਰੀ 'ਚ ਵੀ ਆਇਆ ਸੀ ਬਾਹਰ ਜਾਣ ਤੋਂ ਤਾਂ ਬਹੁਤ ਸਾਲਾਂ ਬਾਅਦ ਆਇਆ ਹੈ ਨਾ ਉੱਥੋਂ ਵਾਪਸ ਆਇਆ ਤਾਂ ਉਦੋਂ ਤੱਕ ਪੱਗ ਜਿਵੇਂ ਆਪਾਂ ਨੂੰ ਜੋ ਲੱਗਦਾ ਸੀ ਵੀ ਦਸਤਾਰ ਮੈਂ ਬੰਨਦਾ ਮੈਨੂੰ ਮਿਲੀ ਹੋਈ ਆ ਮੈਨੂੰ ਉਹਦੇ 'ਤੇ ਮਾਣ ਪਹਿਲੇ ਦਿਨ ਤੋਂ ਆ ਹੈ ਨਾ ਪਰ ਜਦੋਂ ਬਾਹਰੋਂ ਰੇਸਿਜ਼ਮ ਦੇਖਿਆ ਤਾਂ ਉਦੋਂ ਇਹ ਮਾਣ ਨੂੰ ਇਹ ਸੋਚਿਆ ਵੀ ਯਾਰ ਇਹ ਮਾਣ ਹੁਣ ਮੇਰਾ ਡਬਲ ਹੋਣਾ ਚਾਹੀਦਾ ਮੈਨੂੰ ਮਹਾਰਾਜ ਨੇ ਇੰਨੀ ਵੱਡੀ ਚੀਜ਼ ਦਿੱਤੀ ਆ ਮੈਂ ਹੁਣ ਮਤਲਬ ਇਹਦਾ ਮਾਣ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਮੇਰੇ ਨਾਲ ਦੇ ਬਹੁਤ ਮੁੰਡਿਆਂ ਨੇ ਵਾਲ ਕਟਾਏ ਸੀ ਉਹ ਟਾਈਮ ਤਾਂ ਫਿਰ ਮੈਨੂੰ ਬੜਾ ਹੋਇਆ ਯਾਰ ਵੀ ਇਹ ਨਹੀਂ ਹੋਣਾ ਚਾਹੀਦਾ ਅਤੇ ਇੱਕ ਟਾਈਮ ਮਤਲਬ ਮੇਰੇ ਲਈ ਉਹ ਸੀਗਾ ਹੈ ਨਾ ਮੈਨੂੰ ਆਪਣੇ ਆਪ ਨਾਲ ਜਦੋਂ ਗੰਭੀਰਤਾ ਨਾਲ ਤੁਸੀਂ ਬੈਠਦੇ ਹੋ ਨਾ ਫਿਰ ਤੁਹਾਨੂੰ ਚੀਜ਼ਾਂ ਅਹਿਸਾਸ ਹੁੰਦੀਆਂ ਮੈਨੂੰ ਯਾਦ ਆ ਉਹ ਟਾਈਮ ਤੋਂ ਬਾਅਦ ਹੀ ਮੈਂ ਆਪਣੀ ਹਿਸਟਰੀ ਨੂੰ ਵੱਧ ਪੜ੍ਹਨਾ ਸ਼ੁਰੂ ਕੀਤਾ ਆਪਣੀ ਹਿਸਟਰੀ ਨਾਲ ਵੱਧ ਜੁੜਨਾ ਸ਼ੁਰੂ ਕੀਤਾ ਜਿੰਨਾ ਕੁ ਜੁੜ ਸਕਿਆ ਹਜੇ ਤੱਕ ਮੈਨੂੰ ਨਹੀਂ ਪਤਾ ਮੈਂ ਇੱਕ ਤਿਣਕਾ ਬਣਾ ਜੁੜਿਆ ਹੋਵਾਂ ਪਰ ਆਪਣੇ ਵੱਲੋਂ ਕੋਸ਼ਿਸ਼ ਉਦੋਂ ਸਟਾਰਟ ਹੋਈ ਸੀ ਦਿਲ ਤੋਂ ਸਟਾਰਟ ਹੋਈ ਸੀ ਉਦੋਂ ਤੱਕ ਜੋ ਮਿਲਿਆ ਪਰਿਵਾਰ ਨੇ ਜੋ ਦਿੱਤਾ ਉਹ ਸੀਗਾ ਉਹ ਤੋਂ ਬਾਅਦ ਫਿਰ ਉਹ ਬੂਟੇ ਨੂੰ ਅੱਗੇ ਬੂਰ ਲਾਉਣ ਦੀ ਅਤੇ ਉਹਨੂੰ ਜਿਹੜੀ ਖਾਦ ਪਾਉਣ ਦਾ ਉਦੋਂ ਫਿਰ ਆਪਦਾ ਜੀ ਕੀਤਾ ਸੀਗਾ ਅਤੇ ਤਾਂ ਹੀ ਫਿਰ ਮਹਾਰਾਜ ਨੇ ਕਿਰਪਾ ਕੀਤੀ ਜਦੋਂ ਫਿਰ ਆਏ ਤਾਂ ਉਹ ਐਜ਼ ਇਟ ਇਜ਼ ਉਹ ਰੂਪ ਉਹ ਚੀਜ਼ਾਂ ਸਾਰਿਆਂ ਦੇ ਦਿਲ ਤੱਕ ਕੇ ਗਈਆਂ ਅਤੇ ਫਿਰ ਹਰੇਕ ਇਕੱਲਾ ਇਕੱਲਾ ਤਰਸੇਮ ਜੱਸੜ ਸੀਗਾ ਜੀ ਬਿਲਕੁਲ ਸਹੀ ਕਹਿ ਰਹੇ ਹੋ ਉੱਥੋਂ ਹੀ ਕੁਲਬੀਰ ਚਿੰਜਰ ਜੀ ਦੋਸਤ ਵੀ ਦੋਸਤੀ ਵੀ ਮਿਲੀ ਤੁਹਾਨੂੰ ਜੀ ਸੋ ਪਹਿਲਾ ਗਾਣਾ ਆਈ ਥਿੰਕ ਤੁਸੀਂ ਉਹਨਾਂ ਨੂੰ ਹੀ ਸੁਣਾਇਆ ਸੀ ਬਿਲਕੁਲ ਮੈਂ ਕਾਲਜ ਵਾਲਾ ਸੌਂਗ ਕੁਲਬੀਰ ਨੂੰ ਹੀ ਸੁਣਾਇਆ ਸੀ ਜਦੋਂ ਬਾਹਰ ਸੀਗਾ ਹਾਂਜੀ ਤੇ ਇੱਧਰ ਮੈਂ ਲਿਖਦਾ ਸੀ ਛੋਟੇ ਹੁੰਦੇ ਤੋਂ ਹੀ ਲਿਖਦਾ ਸੀ ਪਰ ਮੈਂ ਕਿਸੇ ਨੂੰ ਦੱਸਿਆ ਨਹੀਂ ਕਿਸ ਘਰ 'ਚ ਪਤਾ ਸੀ ਕਿਸੇ ਨਹੀਂ ਅੱਛਾ ਘਰ 'ਚ ਬਸ ਇਹ ਪਤਾ ਸੀ ਵੀ ਇਹ ਕੁਛ ਲਿਖਦਾ ਹੁੰਦਾ ਮੈਂ ਸੁਣਾਇਆ ਨਹੀਂ ਸੀ ਕਲਾਸਮੇਟਸ ਨੂੰ ਵੀ ਨਹੀਂ ਨਹੀਂ ਕੁਲਬੀਰ ਨੂੰ ਵੀ ਨਹੀਂ ਅੱਛਾ
ਮੇਰੇ ਜਿੰਨੇ ਕਲੋਜ਼ ਨੇ ਕਿਸੇ ਨੂੰ ਨਹੀਂ, ਮੈਨੂੰ ਮੈਂ ਸ਼ਾਇਦ ਹੁੰਦਾ ਸੀ ਉਹ ਚੀਜ਼ ਨੂੰ ਲੈ ਜੀ, ਕਿਉਂਕਿ ਮੈਂ ਉਦਾਂ ਦਾ ਬੰਦਾ ਨਹੀਂ ਸੀਗਾ ਜਿਹੜਾ ਇੱਕ ਰਾਈਟਰ ਹੋ ਸਕੇ, ਹੈ ਨਾ। ਮੇਰਾ ਸੁਭਾਅ ਜਿਹੜਾ ਸਾਰਿਆਂ ਨੂੰ ਪਤਾ ਸੀਗਾ, ਅਤੇ ਉਹ ਮਤਲਬ ਮੈਨੂੰ ਇਹ ਹੁੰਦਾ ਸੀ ਯਾਰ ਸੁਣਾਊਂਗਾ, ਕਹਿਣਗੇ ਕੀ ਟੁੱਟਿਆ ਫੁੱਟਿਆ ਲਿਖਿਆ, ਹੈ ਨਾ। ਕਿ ਮੇਰੇ 'ਚੋਂ ਕੋਨਫੀਡੈਂਸ ਨਹੀਂ ਸੀਗਾ, ਜਾਂ ਮੈਂ ਸ਼ਾਇਦ ਸੀਗਾ, ਜਾਂ ਮੈਨੂੰ ਇਹ ਸੀਗਾ ਵੀ ਮੈਂ ਯਾਰ ਕਾਹਨੂੰ, ਮੇਰੇ ਜਜ਼ਬਾਤ ਨੇ ਮੈਂ ਆਪਣੇ ਕੋਲ ਰੱਖਣੇ ਆ, ਜਾਂ ਇਹ ਕਹਿ ਲਓ ਇਹ ਚੀਜ਼ਾਂ ਸੀਗੀਆਂ। ਪਰ ਕਾਲਜ ਵਾਲੇ ਗਾਣਾ ਜਦੋਂ ਮੈਂ ਲਿਖਿਆ ਸੀਗਾ, ਉਹ ਮੇਰਾ ਇੱਕ ਗੀਤ ਸੀਗਾ, ਯਾਨੀ ਮੈਂ ਗੀਤ ਨਹੀਂ ਸੀ ਲਿਖਦਾ ਪਹਿਲਾਂ। ਜੋ ਮੈਂ ਲਿਖਦਾ ਸੀ ਉਹ ਆਪਣੇ ਵੱਲੋਂ, ਚਾਹੇ ਉਹਨੂੰ ਪੋਇਟਰੀ ਕਹਿ ਲਓ, ਚਾਹੇ ਵੈਸੇ ਲਾਈਨਾਂ ਜੋੜਨੀਆਂ ਕਹਿ ਲਓ, ਉਹ ਕਰਦਾ ਹੁੰਦਾ ਸੀ। ਫਿਰ ਕਾਲਜ ਵਾਲਾ ਗੀਤ ਕੁਲਵੀਰ ਨੂੰ ਸੁਣਾਇਆ ਸੀ ਜੀ। ਦੋਸਤੀ ਕਿੰਨੀ ਕੁ ਇੰਪੋਰਟੈਂਟ ਆ? ਦੋਸਤੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਮੈਂ ਤਾਂ ਕਹਿੰਦਾ ਹੁੰਦਾ ਵੀ ਕਈ ਵਾਰ ਦੋਸਤ ਤੁਹਾਡੇ ਰਿਸ਼ਤੇਦਾਰਾਂ ਨਾਲੋਂ ਵੀ ਖਾਸ ਹੁੰਦੇ ਜੀ, ਅਤੇ ਤੁਹਾਡੇ ਨਾਲ ਉੱਥੇ ਖੜ ਜਾਂਦੇ ਜਿੱਥੇ ਕੋਈ ਨਹੀਂ ਖੜਦਾ। ਗੱਲ ਇਹ ਹੁੰਦੀ ਹੈ ਵੀ ਦੋਸਤ ਅਸਲ ਦੋਸਤ ਹੈ, ਗੱਲ ਇਹ ਆ, ਹੈ ਨਾ। ਅਤੇ ਕੀ ਅਸਲ ਦੋਸਤ ਦੀ ਅਹਿਮੀਅਤ ਸਮਝਦਾ? ਮਤਲਬ ਦੋਸਤੀ ਇਕੱਲਾ ਇੱਕ ਦੂਜੇ ਨੂੰ ਮਿਲ ਜਾਣਾ, ਜਾਂ ਇੱਕ ਦੂਜੇ ਨਾਲ ਬੈਠ ਕੇ ਚਾਹ ਪੀ ਲੈਣੀ, ਜਾਂ ਇੱਕ ਦੂਜੇ ਦੀ ਫੋਟੋ ਪਾ ਕੇ ਬਰਥਡੇ ਵਿਸ਼ ਕਰ ਦੇਣਾ, ਇਹ ਦੋਸਤੀ ਨਹੀਂ ਹੁੰਦੀ। ਦੋਸਤੀ ਦੀ ਕਹਾਣੀ ਤਾਂ ਉਹ ਫੋਟੋਆਂ ਤੋਂ ਬਹੁਤ ਉੱਤੇ ਦੀ ਹੁੰਦੀ ਆ। ਦੋਸਤੀ ਦੀ ਕਹਾਣੀ ਤਾਂ ਬਹੁਤ ਲੰਬੀ ਹੁੰਦੀ ਆ। ਦੋਸਤੀ ਦੇ ਵਿੱਚ ਗਿਲੇ ਸ਼ਿਕਵੇ ਸਾਰਾ ਕੁਛ ਇਹ ਸਾਈਡਾਂ 'ਤੇ ਹੁੰਦੇ ਆ। ਦੋਸਤੀ ਤਾਂ ਉੱਥੇ ਵੀ ਮੈਂ ਦੋਸਤੀ ਮੰਨਦਾ ਜਿੱਥੇ ਤੁਸੀਂ 2 ਸਾਲ ਦੋਸਤ ਨਾਲ ਬੋਲ ਨਹੀਂ ਰਹੇ, ਅਤੇ ਉਹਦਾ ਕੋਈ ਨੁਕਸਾਨ ਕਰਨ ਲੱਗਿਆ ਅਤੇ ਤਾਂ ਵੀ ਤੁਸੀਂ ਖੜ ਗਏ, ਉਹ ਹੁੰਦੀ ਦੋਸਤੀ। ਦੋਸਤੀ ਦਾ ਮਤਲਬ ਇਹ ਨਹੀਂ ਵੀ ਅੱਜ ਮੈਂ ਜਿਹਦੇ ਨਾਲ ਹਾਂ ਤਾਂ ਮੈਂ ਉਹਦੇ ਤਾਂ ਹੀ ਨਾਲ ਹਾਂ, ਸਿਰਫ ਵੀ ਉਹ ਮੇਰੇ ਨਾਲ ਆ। ਜੇ ਉਹ ਮੇਰੇ ਨਹੀਂ ਵੀ ਨਾਲ ਹੋਊਗਾ ਨਾ ਇੱਕ ਟਾਈਮ 'ਤੇ, ਜੇ ਉਹਦਾ ਨੁਕਸਾਨ ਹੋ ਰਿਹਾ ਹੋਊਗਾ ਤਾਂ ਮੈਂ ਦੋਸਤ ਹਾਂ, ਜੇ ਫਿਰ ਵੀ ਮੈਂ ਉਹਨੂੰ ਬਚਾ ਗਿਆ ਜੀ, ਉਹ ਦੋਸਤੀ ਹੈ। ਪਰ ਅਸੀਂ ਹਮੇਸ਼ਾ ਦੋਸਤਾਂ ਨੂੰ ਗਲਵਕੜੀ 'ਚ ਲੈ ਕੇ ਪਿਆਰ ਕਰਦੇ ਅਤੇ ਹੌਸਲਾ ਅਫਜ਼ਾਈ ਕਰਦੇ ਵੇਖਿਆ ਤੁਹਾਨੂੰ, ਤੁਸੀਂ ਇਮੋਸ਼ਨਲ ਹੋ ਰਹੇ ਹੋ ਜੀ? ਮਤਲਬ ਮੈਂ ਕੁਛ ਇੱਦਾਂ ਨਹੀਂ ਨਹੀਂ ਮਤਲਬ ਇਹ ਟੌਪਿਕ ਹੀ ਮੇਰੇ ਲਈ ਇੱਦਾਂ ਦੇ ਆ ਜੀ, ਮਤਲਬ ਇਹ ਟੌਪਿਕ ਹੀ ਮੇਰੇ ਲਈ ਇੰਨਾ ਜਜ਼ਬਾਤੀ ਹੋ ਤੁਸੀਂ। ਹਾਂਜੀ, ਮੈਂ ਹਰੇਕ ਚੀਜ਼ ਨੂੰ ਮੈਂ ਜੇ ਕੀਤਾ ਤਾਂ ਦਿਲੋਂ ਕੀਤਾ, ਅਤੇ ਜੇ ਨਹੀਂ ਕੀਤਾ ਤਾਂ ਜਮਾਂ ਹੀ ਨਹੀਂ ਕੀਤਾ, ਤਾਂ ਕਿਸੇ ਦੇ ਨੇੜੇ ਵੀ ਨਹੀਂ ਗਏ। ਇਹੀ ਚੀਜ਼ ਸ਼ਾਇਦ ਜਿਹੜੀ ਹੈਗੀ ਆ, ਕਈ ਜਦੋਂ ਆਪਾਂ ਪ੍ਰੈਕਟੀਕਲ ਹੁੰਦੇ ਹਾਂ, ਹੈ ਨਾ, ਜ਼ਿਆਦਾ ਜਿਹੜਾ ਬੰਦਾ ਜ਼ਿਆਦਾ ਸੋਸ਼ਲ ਹੁੰਦੇ ਆ, ਕਈ ਬੰਦੇ ਬਹੁਤ ਜ਼ਿਆਦਾ ਸੋਸ਼ਲ ਹੁੰਦੇ ਆ, ਹੈ ਨਾ, ਉਹ ਲੱਗਦਾ ਹੁੰਦਾ ਉਹ ਸਾਰਿਆਂ ਦੇ ਨੇ, ਹੈ ਨਾ, ਉਹ ਜਿਹਦੇ ਕੋਲ ਬੈਠੇ ਹੁੰਦੇ ਆ ਉਹਦੇ ਹੀ ਨੇ, ਉਹ ਸੋਸ਼ਲ ਉਹ ਲੱਗਦੇ ਆਮ ਦੁਨੀਆਂ ਨੂੰ ਜ਼ਿਆਦਾ ਵਧੀਆ ਹੁੰਦੇ ਆ, ਹੈ ਨਾ। ਪਰ ਕਈ ਬੰਦੇ ਸੋਸ਼ਲ ਹੋਣ ਤੋਂ ਡਰਦੇ ਹੁੰਦੇ ਆ ਵੀ ਜਿਹਨੂੰ ਜ਼ਬਾਨ ਦੇ ਹੋ ਗਈ ਤਾਂ ਉਹਦੇ ਨਾਲ ਖੜਨਾ ਪੈਣਾ, ਅਤੇ ਜਿਹਦੇ ਨਾਲ ਬਹਿ ਗਏ ਉਹਦੇ ਨਾਲ ਵੀ ਖੜਨਾ ਪੈਣਾ, ਹੈ ਨਾ। ਉਹ ਚੀਜ਼ਾਂ ਤੋਂ ਜਿਹੜੇ ਡਰਦੇ ਹੁੰਦੇ ਆ, ਉਹਨਾਂ ਨੂੰ ਸਮਝ ਤਾਂ ਹੀ ਬੰਦਾ ਇਹ ਸਮਝ ਲੈਂਦਾ ਵੀ ਇਹ ਬੰਦਾ ਘੱਟ ਸੋਸ਼ਲ ਆ, ਰਾਈਟ, ਪਰ ਉਹ ਘੱਟ ਸੋਸ਼ਲ ਨਹੀਂ, ਉਹ ਜ਼ਿੰਮੇਵਾਰ ਜ਼ਿਆਦਾ, ਜ਼ਿੰਮੇਵਾਰ ਉਹਦੇ ਕੋਲ ਰਿਸ਼ਤੇ ਜਿਹੜੇ ਹੁੰਦੇ ਆ ਪਹਿਲਾਂ ਹੀ, ਉਹਨੂੰ ਇਹ ਹੁੰਦਾ ਵੀ ਇਹਨਾਂ ਨਾਲੇ 100% ਨਿਭ ਜਾ, ਇਹੀ ਬਹੁਤ ਆ, ਨਵੇਂ ਜੋੜਨ ਦੀ ਤਾਂ ਬਹੁਤ ਟੈਨਸ਼ਨ ਆ। ਬਿਲਕੁਲ ਉਹ ਚੀਜ਼ਾਂ ਮੈਂ ਮਤਲਬ ਉਹ ਚੀਜ਼ਾਂ 'ਚ ਬਿਲੀਵ ਕਰਦਾ ਵੀ ਜੇ ਨੰਬਰ ਦੇ ਤਾ ਤਾਂ ਫੋਨ ਚੱਕਣਾ ਜੀ, ਇਹ ਨਹੀਂ ਹੈਗਾ ਵੀ ਨੰਬਰ ਦੇ ਕੇ ਬਾਅਦ 'ਚ, ਅਕਸਰ ਇੱਦਾਂ ਹੁੰਦਾ ਇੱਕ ਵਾਰ ਆਪਾਂ ਬਹੁਤ ਪਿਆਰ ਨਾਲ ਮਿਲ ਲੈਂਦੇ ਹਾਂ, ਬਹੁਤ ਜਲਦੀ ਨੰਬਰ ਐਕਸਚੇਂਜ ਕਰ ਲੈਂਦੇ ਹਾਂ, ਬਹੁਤ ਜਲਦੀ ਫੋਟੋ ਵੀ ਪਾ ਦਿੰਦੇ ਹਾਂ ਸਾਡਾ ਭਰਾ, ਹੈ ਨਾ, ਅਤੇ ਉਹ ਤੋਂ ਬਾਅਦ ਜਦੋਂ ਆਪਾਂ ਅਗਲੇ ਦਾ ਫੋਨ ਨਹੀਂ ਚੱਕਦੇ, ਅਗਲਾ ਕਿਤੇ ਰਾਤ ਨੂੰ ਤੁਹਾਨੂੰ, ਮੈਨੂੰ ਅੱਜ ਮਾਣ ਹੋ ਗਿਆ, ਮੈਨੂੰ ਤੁਸੀਂ ਕਹਿਤਾ ਵੀ ਹਾਂ ਆਪਾਂ ਦੋਸਤ ਹਾਂ, ਮੈਨੂੰ ਮਾਣ ਹੋ ਗਿਆ, ਮੈਂ ਕਿਹਾ ਵੀ ਤੁਹਾਡਾ ਸਿਟੀ ਹੈ ਅਤੇ ਮੈਂ ਤੁਹਾਨੂੰ ਲਾ ਲਿਆ ਅੱਧੀ ਰਾਤ ਨੂੰ ਫੋਨ ਵੀ ਬਾਈ ਮੈਂ ਫਸ ਗਿਆ, ਮੇਰੀ ਗੱਡੀ ਹੋ ਗਈ ਪੈਂਚਰ, ਤੁਸੀਂ ਨਹੀਂ ਚੱਕਿਆ ਫੋਨ, ਮੇਰਾ ਦਿਲ ਉਦੋਂ ਜ਼ਿਆਦਾ ਟੁੱਟੂਗਾ, ਮੇਰਾ ਦਿਲ ਉਦੋਂ ਨਹੀਂ ਟੁੱਟੂਗਾ ਵੀ ਤੁਸੀਂ ਆਪਾਂ ਅੱਜੇ ਇੰਨਾ ਕੁ ਮਿਲ ਕੇ ਆਪਾਂ ਹਟ ਗਏ। ਟਾਈਮ ਟੇਕਿੰਗ ਹੁੰਦੇ ਆ ਰਿਸ਼ਤੇ, ਰਿਸ਼ਤੇ ਜਲਦਬਾਜ਼ੀ ਵਾਲੇ ਨਹੀਂ ਹੁੰਦੇ, ਨਾ ਜਲਦਬਾਜ਼ੀ 'ਚ ਜੁੜਦੇ ਅਤੇ ਨਾ ਜਲਦਬਾਜ਼ੀ 'ਚ ਫਿਰ ਖਤਮ ਹੁੰਦੇ ਜੀ। ਬਿਲਕੁਲ, ਵੈਸੇ ਜੇ ਮੈਂ ਪੁੱਛਣਾ ਚਾਹਵਾਂ ਕਿ ਇੰਡਸਟਰੀ ਦੀ ਹੀ ਗੱਲ ਕਰ ਲਈਏ, ਕਿਹੜੇ ਦੋਸਤ 'ਤੇ ਮਾਣ ਹੈ, ਕਿਹਦੀ ਦੋਸਤੀ 'ਤੇ ਮਾਣ ਹੈ ਇੰਡਸਟਰੀ ਦੇ ਵਿੱਚ? ਚਲੋ ਜੇ ਮੈਂ ਇਹਦਾ ਸਿੰਪਲ ਆਨਸਰ ਦੇਵਾਂ ਤਾਂ ਓਬੀਅਸਲੀ ਕੁਲਵੀਰ, ਕਿਉਂਕਿ ਇੰਡਸਟਰੀ ਦੇ ਵਿੱਚ ਵੀ ਉਹ ਮੇਰੇ ਤੋਂ ਪਹਿਲਾਂ ਆਇਆ, ਹੈ ਨਾ, ਮੇਰਾ ਭਰਾ ਉਹਦੇ ਤਾਂ ਹਮੇਸ਼ਾ ਹੀ ਸਾਰੀ ਉਮਰ ਮਾਣ ਹੀ ਰਹਿਣਾ, ਕਿਉਂਕਿ ਹੁਣ ਤਾਂ ਸਾਡੀ 19-19 ਸਾਲ ਤਾਂ ਸਾਡੀ, ਚਲੋ ਬਾਬੇ ਦੀ ਕਿਰਪਾ ਰਹੇ ਹਮੇਸ਼ਾ, 19-19 ਸਾਲ ਤਾਂ ਸਾਨੂੰ ਆੜੀਆਂ ਨੂੰ ਹੋ ਗਏ, ਅਤੇ ਹੁਣ ਇਹ ਤੋਂ ਬਾਅਦ ਤਾਂ ਦੇਖੋ ਕਿੰਨੀ ਜ਼ਿੰਦਗੀ ਆ। ਅਤੇ ਵੈਸੇ ਜੇ ਤੁਸੀਂ ਕਹਿੰਦੇ ਹੋ ਇੰਡਸਟਰੀ ਦੇ ਵਿੱਚ, ਤਾਂ ਮੈਂ ਤਾਂ ਕਹਿਣਾ ਵੀ ਸਾਰੀ ਆੜੀ ਆ, ਹਾਂਜੀ, ਹੈ ਨਾ, ਬਿਲਕੁਲ ਪਿਆਰ, ਪਿਆਰ ਸਾਰਿਆਂ ਨਾਲ ਪਿਆਰ ਆ ਜੀ, ਮੈਂ ਤਾਂ ਹਮੇਸ਼ਾ ਪਿਆਰ ਹੀ ਕਰਨਾ ਚਾਹੁੰਦਾ ਸਭ ਨੂੰ, ਨਹੀਂ ਚਾਹੁੰਦਾ ਵੀ ਮੈਂ ਕਿਸੇ ਨੂੰ ਵੀ ਕੁਛ, ਕਿਸੇ ਦਾ ਵੀ ਕੋਈ ਮਾੜਾ ਹੋਵੇ, ਕਿਸੇ ਦਾ ਵੀ ਦਿਲ ਦੁਖੇ, ਹੈ ਨਾ, ਇਹ ਗੱਲ ਮੈਂ ਕਦੇ ਨਹੀਂ ਚਾਹੁੰਦਾ। ਤਰਸੀਮ ਜੀ, ਤੁਸੀਂ ਜ਼ਿੰਮੇਵਾਰੀ ਦੀ ਗੱਲ ਕੀਤੀ ਸੀ ਨਾ, ਜਦੋਂ ਤੁਸੀਂ ਕਲਾਕਾਰ ਬਣ ਜਾਂਦੇ ਹੋ ਨਾ, ਅਤੇ ਕੁਛ ਜ਼ਿੰਮੇਵਾਰੀਆਂ ਤੁਹਾਡੇ ਨਾਲ ਆਟੋਮੈਟਿਕਲੀ ਲੋਕਾਂ ਦੀ ਨਜ਼ਰ 'ਚ ਜੁੜ ਜਾਂਦੀਆਂ ਨੇ, ਜਦੋਂ ਤੁਹਾਡੀ ਫਿਲਮ ਰਿਲੀਜ਼ ਹੋ ਗਈ, ਤੁਹਾਡਾ ਗਾਣਾ ਹਿੱਟ ਹੋ ਗਿਆ, ਤੁਹਾਡਾ ਨਾਮ ਜ਼ਿਆਦਾ ਉੱਚਾ ਹੋ ਗਿਆ, ਤੁਹਾਡੇ ਕੋਲ ਸ਼ੋਅ ਜ਼ਿਆਦਾ ਆਉਣ ਲੱਗ ਗਏ, ਅਤੇ ਗੱਲਾਂ ਵੱਖਰੀਆਂ ਹੋ ਜਾਂਦੀਆਂ, ਕਮੈਂਟਸ ਨੀਚੇ ਆਉਣੇ ਜਿਹੜੇ ਹੁੰਦੇ ਨੇ ਉਹਨਾਂ ਦੀ ਸ਼ੇਪ ਬਦਲ ਜਾਂਦੀ ਹੈ, ਹੈ ਨਾ,
कुलबीर जी की गल करना चाहिए, जेकर कुछ टाइम सानू पता इंडस्ट्री दे विच उन्हां दा थोड़ा वक्त कुछ एक बैड फेस आ गया, बट तुहाडे नाल शोज़ दे विच उन्हां ने गाना शुरू करता, सो लोकां ने कहना शुरू करता इन्हें मौका दिता सी, अज यह मौका दे रहा, यह यारी है, ये इदां है ना, लेकिन उत्थे कुछ नैगेटिव चीज़ां भी हुंदियां ने, सो जिस तरह के मैं समझ पा रही हूँ तुसी जिस तरह की इन्नी है ना एक बहुत ही भावुक एक बहुत इमोशनल इंसान किस तरह कैरी कर दो इन्हां चीज़ां नूं, आई एम श्योर बहुत दुख लगता होगा। नहीं, दुख उदो लगता होंगे जो थोनू कोई अपना कुछ कहे है ना जिन्हों तुसी जानते नहीं है जी, जिहड़ा थोनू नहीं जानता हजे तक। मैं थोनू मतलब मैं हुण वैसे सोशल मीडिया की गल नहीं करता, सोशल मीडिया साइड पर रख के वैसे गल करता, मैं जिन्ना थोनू जानता है ना मेरा कोई ओपीनियन थोड़े लिए उन्ना क मैटर करूँगा जी। जो मैं थोनू गंभीरता ना जानता होऊंगा ना तो कई मेरे सवाल तो कई मेरे जवाब वो मैं थोनू पुछदे होए भी पुछ नहीं सकूंगा, मैं जवाब पता लग जाने जी। जिन्ना मैं थोनू जानन लग गया ना उन्ने मेरे थोड़े थोड़े लिए सवाल घट जाने जी, जिन्ना मैं थोनू घट जानता उन्ने मेरे थोड़े लिए सवाल बहुत ज़्यादा होने है ना, वो चीज़ आ। उस जी सोशल मीडिया वाली गल आ, हरेक का अपना विचार आ, हरेक का अपना दिल आ, हरेक का अपना तरीका, उन्हें वह करना। मैं सोशल मीडिया से वैसे भी बहुत घट एक्टिव, मैनू पता ही नहीं है ता करके मैं ना मेरे तक गल्लां भी इतनी पहुंचदी है ना ना मैनू कोई चीज छेती इफेक्ट करनी ओबियसली है ना राइट। पर हाँ जिहड़ा बंदा इमोशनल आ जिहड़ा बंदा जज्बाती आ उहनू निक्की जी चीज़ हर्ट जरूर करती है, जे तुसी मैनू कोई जे कोई मेरा अपना मैनू कुछ कह दूगा या कोई मेरा किसी चीज़ से शक करूगा जिहड़ी जिहड़ी मैं मतलब उहनू मैनू उत्थे मैनू ज़्यादा दुख लगता जिहड़े बंदे नू पता होवे भी ये तरसेम कदे नहीं कर सकता ते ओह बंदा मैनू ओह गल किते टौंट मार दे जां कह दे फिर बहुत दुख हुंदा भी जे हजे भी मैनू तैनू प्रूव करन दी लोड़ आ तैनू सॉरी ओके। सोशल मैनू लगता प्लेटफॉर्म तो सारे ही होंगे ने है ना, साडे पेरेंट्स भी रिश्तेदार भी। गलबकड़ी का ट्रेलर जो पिया सो करो की कॉल आई है उन्होंने किहो जिहा लग्या? घर दे कहिंदे हां तां तू ही आ ए डैड ने कहा या मॉम ने? दोनों ने कहा ओके दोनों ने कहा, कहिंदे आ तां ठीक आ तेरे हिसाब दी मूवी है, कहिंदे हुण इह कहिंदे पता लगू लोकां नूं भी थोड़ा थोड़ा तेरा भी है। मैं कहा इन्ना तां नहीं हैगा, मैं मतलब मजाक करदे सी, बट कई चीज़ां हैगियां जिहड़ियां साडे घर च वी सेम लागू हुंदियां ओके। जो गलबकड़ी दा ट्रेलर आ जे आपां उहदी गल करिए तां उहदे कई चीज़ां इदां दीआं हैगियां जिहड़ियां साडे घर च वी लागू हुंदियां, जिवें पापा मम्मी दी जिहड़ी डाइट आ जी उह स्पैशली मेरे हिसाब नाल चलदी ओके ओके। सो मेरे हिसाब नाल चलाउण दी मैं कोशिश करदा पर चलदी नहीं हैगी, क्योंकि ज़्यादातर माता जी नूं ये हुंदा उन्होंने जिहड़ियां मिस्सियां रोटियां हुंदियां या होर उन्होंने नाल फिर ऑब्वियसली मक्खन भी खाना दही भी खाना है ना पंजाबियां लिख, मैं उन्होंने कहना हुंदा भी हुण तुसीं थोड़ा जिहा मक्खन वाला काम घटाओ है ना, थोड़ा जिहा इह चीज़ां ते ध्यान दो, पर ओह सेम पापा नूं भी है ना भी फ्रूट्स वधाओ आह चीज़ां करो, ओह मैं उन्होंने कहना जरूर हाँ पर ओह फॉलो मैनूं लगदा अद्धियां बचद्धियां की करदे आ, बाकी फिर ज़्यादा मैं भी नहीं कहता है ना, क्योंकि वो मैनूं ये हैगा भी मैं उन्होंने कोई खांद्यां नूं ना रोकां है ना, पर मैं उन्होंने जरूर डाइट चार्ट जरूर मैं दिते हुए भी तुसीं आह चीज़ां इदां इदां जे करो थोड़ा जिहा ध्यान रखो है ना ओके। क्योंकि आपां नूं हरेक नूं अपने पेरेंट्स दा हुंदा बिल्कुल, आपां नूं हुंदा ही आ भी साडे पेरेंट्स हैल्दी रहिण, इन्हां नूं कोई दिक्कत ना आवे, आपां उन्हां नूं तुरदे फिरदे ते हमेशा खुश देखना चाहुंदे। अच्छा वैसे उन्हां दे सुपने की ने जो तुहाडे थ्रू पूरे करना चाहुंदे सी, हो गए या करना चाहुंगे? हुण एग्जैक्टली तो उही दस सकदे, पर मैनू लगता भी वह हुण बहुत सबर च ने, बहुत खुश ने, खुश ने जी बहुत, क्योंकि वह तो पाठ ही करते रहते, उन्हां दी खुशी उत्थे आ, पाठ ही करते उहदे विच वह सब तो ज़्यादा खुश ने, तो पापा इस चीज़ च बहुत खुश होने आ, जे मैं जिन्ना समझदा भी उन्हां नूं हुण मतलब फ्री टाइम मिलिया होया। मैनू याद आ जदों मैं हजे कॉलेज सीगा उदो पापा कहिंदे हुंदे सी जो मैं रिटायर हो गया तो मैं सच्ची रिटायर ही होना चाहुंदा, मतलब रिटायर होने तो बाद मैनू कोई होर गल ना हो, मैनू कोई काम की या कोई होर मतलब वो चीज़ों का बर्डन ना हो, तो मैनू ये चीज़ की खुशी आ भी मैं उन्होंने सच्ची शायद रिटायर कर सकियां भी उन्होंने मतलब ना जो उन्होंने जी करता गुरद्वारा साहब चले जाए जो जी करता कि मैनू लगता भी शायद वो अज वो जिंदगी दे नेड़े ने, पूरी ज्यों रहा किन्नी ज्यों रहा पर मैनू इन्ना पता भी बहुत खुश ने सबर च ने। दैट्स गुड, मैनू लगता है कि सब तो वड्डी रिस्पोंसिबिलिटी एक बच्चे लिए यही हुंदी है, ते जे तसल्ली इधर भी है ते पेरेंट्स वाल भी है ते रब दी रहमत है। बहुत शुक्र। सो दोस्ती दी तुसी गल कर रहे सी, हर फिल्म दे विच कुलबीर दा गाना हुंदा ही हुंदा, उहनां दी आवाज हुंदी हुंदी है, फिल्म नूं लै के कदी प्लानिंग नहीं हुई, बैठे कदी गलबात बहुत वार कीती असीं इस मतलब बहुत साडे प्यार करन वालिआं दे वी सवाल ने वी तुसी कदों आओगे इकट्ठे स्क्रीन ते, ते साडा वी आपस विच जिहड़े सवाल आ वी असीं कदों आईए इकट्ठे है ना, उहदे ते लगे हुए आ, मतलब
ਸਾਨੂੰ ਕਹਾਣੀ ਚਾਹੀਦੀ ਹੈ ਜਿਹੜੀ ਮੈਨੂੰ ਮੈਂ ਹੁਣ ਆਪ ਵੀ ਲੱਗਿਆ ਹੋਇਆ ਕੁਲਵੀਰ ਵੀ ਲੱਗਿਆ ਹੋਇਆ ਟਾਈਮ ਨਹੀਂ ਸੈੱਟ ਬੈਠ ਰਿਹਾ ਸੀਗਾ ਬਹੁਤ ਟਾਈਮ ਤੋਂ ਟਾਈਮ ਨਹੀਂ ਸੈੱਟ ਬੈਠ ਰਿਹਾ ਸੀ ਕਿਉਂਕਿ ਉਹਦੇ ਵਿਧਾਨ ਬਿਨਾਂ ਉਹਦੀ ਰਜ਼ਾ ਬਿਨਾਂ ਤਾਂ ਨਹੀਂ ਕੁਛ ਹੋਣਾ ਬਿਲਕੁਲ ਜ਼ੋਰ ਅਸੀਂ ਪਿਛਲੇ 3-4 ਸਾਲ ਤੋਂ ਮਾਰ ਰਹੇ ਹਾਂ ਅੱਛਾ ਵੀ ਅਸੀਂ ਕਰੀਏ ਹਾਂ ਮੈਨੂੰ ਲੱਗਦਾ ਸਹੀ ਟਾਈਮ ਦੀ ਵੇਟ ਹੈ ਇੱਕ ਹੈ ਨਾ ਸੋ ਰੱਬ ਲੈ ਕੇ ਆਏਗਾ ਹੋ ਜਵੇ ਪਰਮਾਤਮਾ ਮਿਹਰ ਕਰੇ ਸਹੀ ਟਾਈਮ ਆਵੇ ਗਾਣਾ ਆਇਆ ਫਿਲਮ 'ਚ ਵੀ ਕੁਲਵੀਰ ਦਾ ਹੈਗਾ ਗਾਣਾ ਤਾਂ ਉਹਦਾ ਕਈ ਕਹਿੰਦੇ ਵੀ ਲੱਕੀ ਚਾਮ ਹੈ ਵੀ ਫਿਲਮ ਹਿੱਟ ਹੋਏਗੀ ਇਸ ਕਰਕੇ ਇੱਕ ਗਾਣਾ ਉਹਨਾਂ ਦਾ ਹੁੰਦਾ ਹੀ ਹੁੰਦਾ ਕੁਲਵੀਰ ਤਾਂ ਸਾਡੀ ਜ਼ਿੰਦਗੀ ਲਈ ਉਹ ਲੱਕੀ ਬੰਦਾ ਜੀ ਮਤਲਬ ਫਿਲਮ ਲਈ ਛੱਡੋ ਸਾਡਾ ਭਰਾ ਉਹਦੇ ਕਰਕੇ ਉਹਦੇ ਨਾਲ ਸਾਰਾ ਕੁਝ ਸ਼ੁਰੂ ਹੋਇਆ ਉਹਦੇ ਨਾਲ ਵਿਹਲੀ ਜਨਤਾ ਆਈ ਹੈ ਨਾ ਸਾਰਾ ਇਕੱਠਿਆਂ ਦਾ ਹੋਇਆ ਯੂ ਓਕੇ ਜੀ ਜੀ ਅਮਨ ਤੁਹਾਨੂੰ ਦੇਖ ਕੇ ਹੁਣ ਮੈਂ ਇਮੋਸ਼ਨਲ ਹੋ ਰਿਹਾ ਪਾਣੀ ਪੀਓਗੇ ਤੁਸੀਂ ਨਹੀਂ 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 ਮੈਂ ਓਕੇ ਜੀ ਟਾਈਮ ਲਓਗੇ ਤੁਸੀਂ ਨਾ ਜਮਾ ਵੀ ਨਹੀਂ ਲੈਣਾ ਆਪਾਂ ਚਲੋ ਅੱਛਾ ਜੀ ਸੋ ਫਿਲਮ 'ਤੇ ਹੀ ਵਾਪਸੀ ਕਰਨਾ ਚਾਹਵਾਂਗੀ ਮੈਂ ਫਿਲਮ ਦਾ ਕੌਨਸੈਪਟ ਵੇਖ ਕੇ ਬਹੁਤ ਸਾਰੇ ਸਵਾਲ ਜਿਹੜੇ ਹੈਗੇ ਨੇ ਉਹ ਕਰ ਰਿਹਾ ਤੁਹਾਡੀ ਮੋਮਿਕਾ ਦੀ ਕੈਮਿਸਟਰੀ ਦੀ ਗੱਲ ਕਰ ਲਈ ਹੈ ਨਾ ਤਾਂ ਸਾਨੂੰ ਲੱਗਦਾ ਉਹ ਆਫ ਕੈਮਰਾ ਮੈਚ ਹੁੰਦੀ ਹੈ ਪਰਸਨੈਲਿਟੀ ਵਾਈਜ਼ ਨਾ ਹੀ ਔਨ ਕੈਮਰਾ ਹੈ ਨਾ ਸੋ ਤੁਸੀਂ ਬਾਹਲੀ ਡਿਸਿਪਲਿਨਡ ਹੋ ਜੋ ਕਿ ਦਿਖਾਏ ਵੀ ਗਏ ਹੋ ਅਸੂਲੀ ਉਹ ਓਮਿਕਾ ਬਿਲਕੁਲ ਹੈਗੇ ਨੀਗੇ ਬੀਐਨ ਸ਼ਰਮਾ ਜੀ ਦੀ ਗੱਲ ਕਰ ਲਈਏ ਫਿਲਮ ਦਾ ਕੌਨਸੈਪਟ ਦੀ ਗੱਲ ਕਰ ਲਈਏ ਜਿੱਦਾਂ ਕਿ ਤੁਸੀਂ ਕੌਨਸੈਪਟਸ ਲੈ ਕੇ ਆਉਂਦੇ ਹੋ ਰੱਬ ਦਾ ਰੇਡੀਓ ਦੀ ਗੱਲ ਕਰ ਲਈਏ ਅਫਸਰ ਦੀ ਗੱਲ ਕਰ ਲਈਏ ਬਿਲਕੁਲ ਡਿਫਰੈਂਟ ਹੁੰਦੇ ਨੇ ਸਾਡੀ ਜ਼ਿੰਦਗੀ ਦੇ ਇਮੋਸ਼ਨਸ ਨੂੰ ਬਿਆਨ ਕਰਦੇ ਨੇ ਗਲਵਕੜੀ ਨਾਮ ਤੋਂ ਤਾਂ ਇਹੀ ਸ਼ੋਅ ਹੁੰਦਾ ਲੇਕਿਨ ਫਿਲਮ ਦਾ ਟ੍ਰੇਲਰ ਕੁਛ ਹੋਰ ਕਹਿੰਦਾ ਤਰਸੇਮ ਜੀ ਜੋ ਟਾਈਟਲ ਆ ਉਹੀ ਫਿਲਮ ਆ ਜੀ ਇਹ ਮੈਂ ਮਤਲਬ ਯਕੀਨ ਨਾਲ ਕਹਿ ਸਕਦਾ ਇਹ ਗੱਲ ਕਿਉਂਕਿ ਫਿਲਮ ਦਾ ਟਾਈਟਲ ਰੱਖਣ ਵੇਲੇ ਸਾਡੀ ਬਹੁਤ ਡਿਸਕਸ਼ਨ ਹੁੰਦੀ ਮੈਨੂੰ ਪਤਾ ਸੀ ਬਹੁਤ ਟਾਈਮ ਟੇਕਿੰਗ ਹੁੰਦਾ ਸਾਡੇ ਲਈ ਉਹ ਜੀ ਕਿਉਂਕਿ ਜਿਹੜਾ ਟਾਈਟਲ ਆ ਉਹੀ ਫਿਲਮ ਹੋਣੀ ਚਾਹੀਦੀ ਆਡੀਅੰਸ ਨੂੰ ਤਾਂ ਮਜ਼ਾ ਆਉਂਦਾ ਹੁਣ ਜੇ ਆਪਾਂ ਰੱਬ ਦਾ ਰੇਡੀਓ ਦੀ ਗੱਲ ਕਰੀਏ ਚਾਹੇ ਸਰਦਾਰ ਮੁਹੰਮਦ ਦੀ ਗੱਲ ਕਰੀਏ ਸਾਨੂੰ ਪਤਾ ਸੀ ਟਾਈਟਲ 'ਤੇ ਕਿੰਨਾ ਜ਼ੋਰ ਲਾਇਆ ਅਤੇ ਉਹੀ ਇਹ ਸੀ ਇਹ ਮਤਲਬ ਇਹ ਨਹੀਂ ਸੀਗਾ ਵੀ ਗਲਵੱਕੜੀ ਸੌਂਗ ਆਪਣਾ ਹਿੱਟ ਆ ਅਤੇ ਰੋਮੈਂਟਿਕ ਆਪਾਂ ਮੂਵੀ ਦਾ ਟਾਈਟਲ ਰੱਖ ਕੇ ਫਿਲਮ ਕਰ ਲਓ ਇਹ ਨਹੀਂ ਸੀ ਇਹਦਾ ਟਾਈਟਲ ਅਸੀਂ ਪਹਿਲਾਂ 2-3 ਹੋਰ ਸੋਚੇ ਸੀ ਐਂਡ 'ਤੇ ਜਾ ਕੇ ਜਦੋਂ ਕੋਈ ਹੋਰ ਸਾਨੂੰ ਲੱਗਿਆ ਨਹੀਂ ਤਾਂ ਸਭ ਤੋਂ ਪਰਫੈਕਟ ਜਦੋਂ ਅਸੀਂ ਸਾਰੇ ਜਣੇ ਬੈਠੇ ਨਾਮ ਬੋਲ ਰਹੇ ਸੀ ਜਸਟ ਬੋਲੀ ਜਾਓ ਮੈਂ ਕਿਹਾ ਜਿਹਨੂੰ ਜੋ ਜੀ ਕਰਦਾ ਬੋਲੋ ਜਸਟ ਸਿੱਟੋ ਵੀ ਕੀ ਹੋ ਸਕਦਾ ਤੁਸੀਂ ਸਾਰੀ ਸਟੋਰੀ ਸੁਣ ਲਈ ਆ ਕਈ ਵਾਰ ਸੁਣ ਲਈ ਆ 2-3 ਮਹੀਨੇ ਤੋਂ ਸੁਣ ਰਹੇ ਸੀ ਫਿਰ ਗਲਵੱਕੜੀ ਲੱਗਿਆ ਵੀ ਇਹ ਜੋ ਗਲਵੱਕੜੀ ਗਾਣੇ ਦਾ ਵੀਡੀਓ ਸੀ ਜੋ ਗਲਵੱਕੜੀ ਗਾਣੇ ਦੇ ਬੋਲ ਸੀ ਜਾਂ ਜੋ ਗਲਵੱਕੜੀ ਗਾਣਾ ਸੀ ਇਹ ਉਹ ਫਿਲਮ ਆ ਬੇਸਿਕਲੀ ਫਿਲਮ ਕੀ ਆ ਗਲਵੱਕੜੀ ਆ ਰਿਸ਼ਤਿਆਂ ਦੀ ਗਲਵੱਕੜੀ ਆ ਉਹ ਚਾਹੇ ਲਵਰ ਆ ਚਾਹੇ ਮਾਂ ਪਿਓ ਆ ਚਾਹੇ ਤੁਸੀਂ ਆਪਣੇ ਦੋਸਤ ਆ ਚਾਹੇ ਤੁਹਾਡਾ ਭਰਾ ਅਸਲ ਦੇ ਵਿੱਚ ਜ਼ਿੰਦਗੀ ਦੇ ਨਾਲ ਸੰਬੰਧਿਤ ਫਿਲਮ ਆ ਇਹ ਇਕੱਲੀ ਗਲਵੱਕੜੀ ਇਹ ਨਹੀਂ ਇਕੱਲੀ ਗਲਵੱਕੜੀ ਸਾਰੇ ਰਿਸ਼ਤਿਆਂ ਦੀ ਆ ਇਹ ਜ਼ਿੰਦਗੀ ਨਾਲ ਰਿਲੇਟਡ ਫਿਲਮ ਆ ਵੀ ਜੋ ਅੱਜ ਆ ਉਹੀ ਜ਼ਿੰਦਗੀ ਆ ਅਤੇ ਕਈ ਵਾਰ ਜਿਹੜੇ ਰੁੱਸੇ ਆ ਉਹਨਾਂ ਨੂੰ ਮਨਾ ਲੈਣਾ ਚਾਹੀਦਾ ਜਿਹਨੂੰ ਕਹਿਣਾ ਆਈ ਲਵ ਯੂ ਉਹਨੂੰ ਕਹਿ ਦੇਣਾ ਚਾਹੀਦਾ ਜਾਂ ਜਿਹਨੂੰ ਤੁਸੀਂ ਮਿਲਣਾ ਚਾਹੁੰਦੇ ਹੋ ਗਲਵੱਕੜੀ ਪਾਉਣਾ ਚਾਹੁੰਦੇ ਹੋ ਉਹਨੂੰ ਪਾ ਲੈਣੀ ਚਾਹੀਦੀ ਕੱਲ੍ਹ ਨੂੰ ਤੁਸੀਂ ਜਾਂ ਉਹ ਕਿੱਥੇ ਹੋਣਾ ਤਾਂ ਤੁਹਾਨੂੰ ਵੀ ਨਹੀਂ ਪਤਾ ਲਾਈਫ ਬਹੁਤ ਸ਼ੋਰਟ ਆ ਅੱਜ ਵਿੱਚ ਜੀ ਛੱਡ ਕੱਲ੍ਹ ਦੇ ਖਿਆਲ ਨੂੰ ਲੱਭ ਨਾ ਜਵਾਬ ਪਿਆ ਰਹਿਣ ਦੇ ਸਵਾਲ ਨੂੰ ਛੱਡ ਦੇ ਉਦਾਸੀ ਰੱਖ ਉਹਦੇ ਉੱਤੇ ਡੋਰਾਂ ਚਲਾਕੀਆਂ 'ਚ ਘਾਟੇ ਕਾਹ ਤੋਂ ਲਾਉਣਾ ਜੋੜਾਂ ਤੋੜਾਂ ਉਹ ਗੱਲ ਵੀ ਅੱਜ ਦੀ ਕਹਾਣੀ ਆ ਅੱਜ ਦੀ ਗੱਲ ਆ ਜੀ ਤੁਸੀਂ ਕਿਸੇ ਨੂੰ ਲੈਣਾ ਚਾਹੁੰਦੇ ਹੋ ਗਲਵੱਕੜੀ 'ਚ ਗਲਵੱਕੜੀ 'ਚ ਆਪਾਂ ਸਾਰੇ ਹੀ ਲੈਣਾ ਚਾਹੁੰਦੇ ਹੁੰਦੇ ਹਾਂ ਅਤੇ ਆਪਾਂ ਲੈ ਵੀ ਲੈਂਦੇ ਹੁੰਦੇ ਹਾਂ ਨਾ ਅਤੇ ਗਲਵੱਕੜੀ ਬਹੁਤ ਖਾਸ ਚੀਜ਼ ਆ ਜੇ ਕੋਈ ਉਦਾਸ ਹੋਵੇ ਤੁਸੀਂ ਉਹਨੂੰ ਗਲਵੱਕੜੀ ਪਾ ਲਵੋ ਤਾਂ ਉਹਨੂੰ ਇੱਕ ਇੱਦਾਂ ਫੀਲ ਹੋ ਜਾਂਦਾ ਤੁਸੀਂ ਉਹਨੂੰ ਮੈਡੀਸਨ ਦੇ ਤੀ ਅਤੇ ਜੇ ਕੋਈ ਖੁਸ਼ ਆ ਉਹਨੇ ਤੁਹਾਨੂੰ ਗਲਵੱਕੜੀ ਪਾ ਲੈਣੀ ਅਤੇ ਤੁਹਾਨੂੰ ਵੀ ਖੁਸ਼ ਕਰ ਦੇਣਾ ਮਤਲਬ ਆਪਾਂ ਜੇ ਕਹੀਏ ਗਲਵੱਕੜੀ ਤਾਂ ਇੱਦਾਂ ਦੀ ਚੀਜ਼ ਆ ਵੀ ਪਿਆਰ ਦੀ ਗਲਵੱਕੜੀ ਹਮੇਸ਼ਾ ਸਭ ਦੀ ਪੈਣੀ ਚਾਹੀਦੀ ਅਤੇ ਮੈਂ ਗਲਵੱਕੜੀ 'ਚ ਲੈਣਾ ਚਾਹੁੰਦਾ ਮੈਂ ਤਾਂ ਰੋਜ਼ ਲੈਂਦਾ ਆਪਣੇ ਦੋਸਤਾਂ ਨੂੰ ਵੀ ਲੈਂਦਾ ਪੇਰੈਂਟਸ ਨੂੰ ਗਲਵੱਕੜੀ ਪਾਉਣ ਦੇ ਵਿੱਚ ਮੈਂ ਬਹੁਤ ਸ਼ਾਈ ਹਾਂ ਮੈਂ ਮਦਰ ਡੇ ਦੇ ਉੱਤੇ ਵੀ ਮੈਂ ਕਹਿੰਦਾ ਮੈਂ ਮੋਮ ਨੂੰ ਕਦੇ ਇੱਦਾਂ ਸਿੱਧਾ ਮਦਰ ਡੇ ਹੈਪੀ ਮਦਰ ਡੇ ਕਿਹਾ ਨਹੀਂ ਅੱਜ ਤੱਕ ਜੀ ਮੈਂ ਜਿਹੜੇ ਸਾਡਾ ਗਰੁੱਪ ਬਣਿਆ ਹੁੰਦੇ ਆ ਫੈਮਿਲੀਜ਼ ਦੇ ਸਾਰਿਆਂ ਦੇ ਉਹਦੇ 'ਤੇ ਜ਼ਰੂਰ ਮੈਸੇਜ ਭੇਜ ਦਿੰਦਾ ਮੈਥੋਂ ਕਹਿ ਨਹੀਂ ਹੁੰਦਾ ਅਤੇ ਗਲਵੱਕੜੀ ਮੈਨੂੰ ਯਾਦ ਆ ਜਦੋਂ ਮੈਂ ਯੂਕੇ ਤੋਂ ਆਇਆ ਸੀ ਤਾਂ ਜੋ ਮੰਮਾ ਨੂੰ ਪਾਪਾ ਨੂੰ ਜੋ ਗਲਵੱਕੜੀ ਪਾਈ ਸੀ ਉਹ ਮੈਨੂੰ ਯਾਦ ਰਹੂ ਹਮੇਸ਼ਾ ਬੈਸਟ ਹੁਣ ਤੱਕ ਸੋ ਆਈ ਜਸਟ ਵਿਸ਼ ਕਿ ਇਹ ਗਲਵੱਕੜੀ ਵੀ ਬੈਸਟ ਹੋ ਜਾਵੇ ਸਾਰਿਆਂ ਦੇ ਲਈ ਜੋ ਫਿਲਮ ਬਹੁਤ ਜਲਦ ਰਿਲੀਜ਼ ਹੋਣ ਜਾ ਰਹੀ ਹੈ ਅੱਛਾ ਇੱਕ ਚੀਜ਼ ਮੈਂ ਨੋਟਿਸ ਕੀਤੀ ਹੈ ਵੈਸੇ ਕਹਿੰਦੇ ਹੈ ਕਿ ਬਦਲਾਵ ਪ੍ਰਕਿਰਤੀ ਦਾ ਨਿਯਮ ਹੈ ਨਾ ਤੁਹਾਡੇ ਸਟਾਈਲਿੰਗ ਦੀ ਗੱਲ ਕਰੀਏ ਗੀਤਾਂ ਦੀ ਗੱਲ ਕਰੀਏ ਮਿਊਜ਼ਿਕ ਦੀ ਗੱਲ ਕਰੀਏ ਸ਼ਬਦਾਂ ਦੀ ਗੱਲ ਕਰੀਏ ਇੱਕ ਬਦਲਾਵ ਜਿਹੜਾ ਉਹ ਵੇਖਿਆ ਜਾ ਰਿਹਾ ਹੌਲੀ ਹੌਲੀ ਸੋ ਜਸਟ ਇੱਕ ਟਾਈਮ ਦੇ ਨਾਲ ਚੇਂਜ ਆ ਰਿਹਾ ਜਾਂ ਫਿਰ ਟੀਮ ਸਟ੍ਰੈਟਜੀ ਹੈ ਪਤਾ ਨਹੀਂ ਹੁਣ ਮੈਨੂੰ ਲੱਗਦਾ ਵੀ ਕਿਉਂਕਿ ਦਿਨੋਂ ਦਿਨ ਤੁਸੀਂ
ਹੁਣ ਇਹ ਨਹੀਂ ਪਤਾ ਵੀ ਉਹ ਬਦਲਾਅ ਚੰਗੇ ਲਈ ਆ ਜਾਂ ਉਹ ਬਦਲਾਅ ਕਈਆਂ ਨੂੰ ਨਹੀਂ ਪਸੰਦ ਆ ਰਿਹਾ ਹੋਣਾ, ਪਰ ਮੈਨੂੰ ਇਹ ਲੱਗਦਾ ਵੀ ਡੇ ਬਾਈ ਡੇ ਤੁਸੀਂ ਨਵਾਂ ਸਿੱਖਦੇ ਹੋ, ਨਵਾਂ ਕਰਦੇ ਹੋ, ਨਵਾਂ ਸੋਚਦੇ ਹੋ। ਹੈ ਨਾ, ਹੁਣ ਜੇ ਮੈਂ ਕਹਾਂ ਮੈਂ ਅੱਜ ਤੋਂ 5 ਸਾਲ ਪਹਿਲਾਂ ਜਿਵੇਂ ਦਾ ਸੀਗਾ ਤੁਹਾਨੂੰ ਐਗਜੈਕਟਲੀ ਉੱਦਾਂ ਦਾ ਹੁਣ ਮਿਲਾਂ ਤਾਂ ਸ਼ਾਇਦ ਨਹੀਂ ਪੋਸੀਬਲ ਹੋਊਗਾ। ਹੁਣ ਤੋਂ 5 ਸਾਲ ਬਾਅਦ ਕਿਵੇਂ ਦਾ ਹੋਊਗਾ ਨਹੀਂ ਪਤਾ। ਇਹ ਚੀਜ਼ ਦਾ ਵੀ ਜਿਹੜਾ ਬਦਲਾਅ, ਜਿਵੇਂ ਹੁਣ ਮੈਨੂੰ ਇੱਕ ਆਰਟਿਸਟ ਦੇ ਤੌਰ 'ਤੇ ਜੇ ਮੈਂ ਦੱਸਾਂ ਜਾਂ ਇੱਕ ਲਿਖਾਰੀ ਦੇ ਤੌਰ 'ਤੇ ਦੱਸਾਂ ਤਾਂ ਮੈਨੂੰ ਚੈਲੇਂਜਸ ਵਧੀਆ ਲੱਗਦੇ। ਲਾਈਕ ਜੋ ਮੇਰਾ ਇੱਕ ਤਾਂ ਹੁੰਦਾ ਜਿਹੜੀਆਂ ਚੀਜ਼ਾਂ ਮੈਂ ਕਰਨੀਆਂ ਚਾਹੁੰਦਾ, ਇੱਕ ਚੀਜ਼ਾਂ ਹੁੰਦੀਆਂ ਜਿਹੜੀਆਂ ਚੀਜ਼ਾਂ ਮੇਰੇ ਦੋਸਤ ਕਰਨੀਆਂ ਚਾਹੁੰਦੇ, ਇੱਕ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਕੋਈ ਮੈਨੂੰ ਜਿਹੜੇ ਪਿਆਰ ਕਰਦੇ ਉਹ ਸੁਣਨਾ ਚਾਹੁੰਦੇ। ਇਹ ਅਲੱਗ ਅਲੱਗ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਮੈਂ ਹਰੇਕ ਨੂੰ ਕਰਨਾ ਦਿਲ ਤੋਂ ਹੀ ਹਾਂ, ਤਾਂ ਕਰਕੇ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਮੈਂ ਸੋਚਦਾ, ਫਿਰ ਉਹਨੂੰ ਆਪਣਾ ਵੀ ਮੈਂ ਕੀ ਹਾਂ, ਫਿਰ ਉਹ ਅੰਦਰੋਂ ਜੰਮਦੀਆਂ, ਫਿਰ ਉਹ ਚੀਜ਼ਾਂ ਬਣਦੀਆਂ। ਮੈਨੂੰ ਲੱਗਦਾ ਵੇਰੀਏਸ਼ਨ ਇੱਕ ਆਰਟਿਸਟ ਲਈ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਵੇਰੀਏਸ਼ਨ ਬਿਨਾਂ ਆਰਟਿਸਟ ਨਹੀਂ। ਹੁਣ ਜਿਵੇਂ ਮੂਵੀ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ ਹੁਣ ਮੇਰਾ ਇਹ ਫੋਕਸ ਹੁੰਦਾ ਸਟੋਰੀ ਤੋਂ ਬਾਅਦ ਵੀ ਕਰੈਕਟਰ ਕੀ ਹੈ, ਕਰੈਕਟਰ ਦੇ ਉੱਤੇ ਜ਼ੋਰ ਲਾਉਣਾ। ਲਿਖਣ ਦੇ ਵਿੱਚ ਮੈਨੂੰ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਮੈਂ ਕਿੱਦਾਂ ਦੇ ਕਰ ਲਏ ਆ ਅਤੇ ਹੁਣ ਮੈਂ ਨਵਾਂ ਆਪਣੇ ਆਪ ਨੂੰ ਚੈਲੇਂਜ ਦੇ ਕੇ ਕੀ ਕਰਨਾ ਜੀ, ਉਹ ਹੁੰਦਾ। ਮਿਊਜ਼ਿਕ ਦੇ ਵਿੱਚ ਕੀ ਚੇਂਜ ਕਰਨਾ, ਰਾਈਟ, ਕਿਉਂਕਿ ਚੱਲਦੇ ਰਹਿਣਾ ਹੀ ਨਿਯਮ ਆ, ਖੜ੍ਹੇ ਤਾਂ ਪਾਣੀ 'ਚੋਂ ਵੀ ਫਿਰ ਬਦਬੂ ਆਉਣ ਲੱਗ ਜਾਂਦੀ। ਉਹੀ ਚੀਜ਼ਾਂ ਉਹੀ ਕਰੈਕਟਰ ਅਲੱਗ ਅਲੱਗ ਕਰੋ, ਪਰ ਐਂਡ ਆਫ ਦਾ ਡੇ ਤੁਹਾਡਾ ਇੱਕ ਕੀਲਾ ਗੱਡਿਆ ਹੁੰਦਾ ਵੀ ਮੈਂ ਕੁਆਲਿਟੀ ਨਹੀਂ ਛੱਡਣੀ, ਉਹ ਨਹੀਂ ਮਿਸ ਹੋਣੀ ਚਾਹੀਦੀ। ਹੁਣ ਕੋਈ ਵੀ ਬੰਦਾ ਉਹਦੇ ਵਿੱਚ ਨਾ ਇੱਕ ਬੇਸਿਕ ਚੀਜ਼ ਹੁੰਦੀ ਆ, ਉਹਦਾ ਟੇਸਟ ਕਹਿ ਲਓ, ਉਹਦਾ ਸਟਾਈਲ ਕਹਿ ਲਓ, ਉਹ ਨਹੀਂ ਮਿਸ ਹੋਣਾ ਚਾਹੀਦਾ। ਜੇ ਉਹ ਮਿਸ ਹੋਣ ਲੱਗ ਗਿਆ ਦੈਨ ਤੁਸੀਂ ਟਰੈਕ ਤੋਂ ਭਟਕ ਗਏ। ਬਿਲਕੁਲ, ਮੈਨੂੰ ਲੱਗਦਾ ਕਿ ਟਰੈਕ ਤੋਂ ਭਟਕੇ ਔਰ ਸਾਰੀ ਗੇਮ ਉੱਥੇ ਹੀ ਜੀ ਰੁਕ ਜਾਂਦੀ ਹੈ। ਅੱਛਾ, ਕਲਾਕਾਰ ਦੇ ਤੌਰ 'ਤੇ ਜੇ ਜ਼ਿੰਮੇਵਾਰੀ ਦੀ ਗੱਲ ਕਰੀਏ, ਕੀ ਮਹਿਸੂਸ ਕਰਦੇ ਹੋ ਤੁਸੀਂ? ਹੁਣ ਤਾਂ ਸਾਡੇ ਜਿਹੜੇ CM ਨੇ ਉਹ ਵੀ ਕਲਾਕਾਰ ਰਹਿ ਚੁੱਕੇ ਨੇ, ਭਗਵੰਤ ਮਾਨ ਜੀ, ਹੈ ਨਾ। ਸੋ ਇੱਕ ਕਲਾਕਾਰ ਦੂਸਰੇ ਕਲਾਕਾਰ ਨੂੰ ਜੋ ਕਿ ਇਸ ਟਾਈਮ ਇੱਕ ਪਾਵਰ ਦੇ ਵਿੱਚ ਹੈ, ਹੈ ਨਾ, ਕਹਿਣਾ ਚਾਹੇਗਾ ਅਤੇ ਕੀ ਕਹਿਣਾ ਚਾਹੇਗਾ? ਕੀ ਚਿੰਤਾਵਾਂ ਨੇ, ਕੀ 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 ਦਿਲ ਦੇ ਵਿੱਚ ਕਿਤੇ ਨਾ ਕਿਤੇ ਸਿਨੇਮਾ ਨੂੰ ਲੈ ਕੇ ਤੁਸੀਂ ਸੋਚਦੇ ਹੋ ਜੋ ਹੋਣਾ ਚਾਹੀਦਾ ਨਹੀਂ ਹੋ ਰਿਹਾ ਕਲਾਕਾਰਾਂ ਦੇ ਲਈ, ਸਿਨੇਮਾ ਦੀ ਗਰੋਥ ਦੇ ਲਈ? ਮੈਨੂੰ ਲੱਗਦਾ ਵੀ ਇਹ ਸਾਰੀਆਂ ਚੀਜ਼ਾਂ ਨਾ ਆਲਰੇਡੀ ਬਾਈ ਭਗਵੰਤ ਮਾਨ ਜੀ ਉਹਨਾਂ ਦੇ ਕੋਲ ਪਹੁੰਚ ਗਈਆਂ ਨੇ, ਕਿਉਂਕਿ ਆਪਾਂ ਨੂੰ ਪਤਾ ਸਾਰਿਆਂ ਨੂੰ ਬਾਈ ਕਰਮਜੀਤ ਅਨਮੋਲ, ਹੈ ਨਾ, ਬੀਨੂ ਢਿੱਲੋਂ ਬਾਈ, ਇਹ ਸਾਰੇ ਉਹ ਇਕੱਠੇ ਸਟਾਰਟ ਹੋਏ ਹੋਏ ਅਤੇ ਇਕੱਠਿਆਂ ਦਾ ਅੱਜ ਵੀ ਉਨਾ ਹੀ ਪਿਆਰ। ਅਤੇ ਇਹੀ ਸਾਡੀ ਇੰਡਸਟਰੀ ਦੇ ਵਿੱਚ ਜੇ ਕਹਿ ਲਈਏ, ਐਕਟਰਸ ਦੇ ਵਿੱਚ ਕਹਿ ਲਈਏ, ਤਾਂ ਇਹ ਸੀਨੀਅਰ ਨੇ, ਹੈ ਨਾ, ਅਤੇ ਸਾਰੀ ਜਿਹੜੀ ਇੱਕ ਔਰਗਨਾਈਜੇਸ਼ਨ ਬਣੀ ਹੋਈ ਹੈ ਉਹਦੇ ਵਿੱਚ ਸਾਰੇ ਸੀਨੀਅਰਸ ਹੈਗੇ ਆ। ਇਹ ਸਾਰੀਆਂ ਜੋ ਚੀਜ਼ਾਂ ਨੇ ਅਸੀਂ ਆਲਰੇਡੀ ਬੈਠ ਕੇ ਡਿਸਕਸ ਕਰਦੇ ਹੁੰਦੇ ਸੀ ਜਦੋਂ ਕਦੇ ਫਿਲਮਾਂ ਦੇ ਸੈੱਟ 'ਤੇ ਵੀ, ਬਾਈ ਕਰਮਜੀਤ ਅਨਮੋਲ ਨਾਲ ਵੀ, ਘੁੱਗੀ ਭਾਅ ਜੀ ਨਾਲ ਵੀ, ਆਲਰੇਡੀ ਸਾਡੀਆਂ ਗੱਲਾਂ ਪਹਿਲਾਂ ਤੋਂ ਹੀ ਇਹ ਹੁੰਦੀਆਂ ਰਹਿੰਦੀਆਂ ਹੁੰਦੀਆਂ ਸੀ, ਪਰ ਹੁਣ ਓਬਵੀਅਸਲੀ ਉਹਨਾਂ ਨੂੰ ਸਾਰੀਆਂ ਗੱਲਾਂ ਪਤਾ ਨੇ ਜਿਹੜੀਆਂ ਜਿਹੜੀਆਂ ਫਾਇਦੇ ਆਪਾਂ ਨੂੰ, ਕਿਉਂਕਿ ਆਪਣਾ ਇੱਕ ਰੀਜਨਲ ਸਿਨੇਮਾ ਜੀ, ਆਪਾਂ ਨੂੰ ਬਹੁਤ ਲੋੜ ਆ ਸਪੋਰਟ ਦੀ ਜੇ ਆਪਾਂ ਸਿਨੇਮੇ ਨੂੰ ਹੋਰ ਵੱਡਾ ਕਰਨਾ, ਜੇ ਸਰਕਾਰਾਂ ਨਾਲ ਸਾਥ ਦੇਣਗੀਆਂ ਤਾਂ ਇੱਦਾਂ ਦੀਆਂ ਫਿਲਮਾਂ ਵੀ ਬਣਨਗੀਆਂ ਜਿਹੜੀਆਂ ਆਪਾਂ ਨੂੰ ਹਿਸਟਰੀ ਨਾਲ ਜੋੜਨਗੀਆਂ, ਹਿਸਟਰੀ ਬਾਰੇ ਬਣਨੀਆਂ ਚਾਹੀਦੀਆਂ ਨੇ, ਹੈ ਨਾ। ਉਹ ਸਾਰੀਆਂ ਚੀਜ਼ਾਂ ਬਾਰੇ ਡੇ ਬਾਈ ਡੇ ਆਪਾਂ ਨੂੰ, ਮੈਨੂੰ ਲੱਗਦਾ, ਇੰਪਰੂਵਮੈਂਟ ਮਿਲੂਗੀ ਅਤੇ ਮਿਲਣੀ ਚਾਹੀਦੀ, ਕਿਉਂਕਿ ਸਿਨੇਮੇ ਨੂੰ ਸਪੋਰਟ ਬਹੁਤ ਜ਼ਰੂਰੀ ਆ। ਸਿਨੇਮੇ ਨਾਲ ਕਿੰਨਾ ਰੁਜ਼ਗਾਰ ਮਿਲਦਾ, ਅਤੇ ਸਭ ਤੋਂ ਵੱਡੀ ਗੱਲ ਸਿਨੇਮੇ ਕਰਕੇ ਆਪਣੀ ਜਿਹੜੀ ਲੈਂਗੁਏਜ ਆ, ਆਪਣਾ ਜਿਹੜੇ ਪੁਰਾਣੇ ਪਿੰਡਾਂ ਵਾਲਾ ਕਲਚਰ ਆ, ਆਪਾਂ ਹੁਣ ਦੇਖ ਕੇ ਸਹਿਜੇ ਤਰੀਕੇ ਨਾਲ ਉਹ ਚੀਜ਼ਾਂ ਸਿੱਖ ਲੈਂਦੇ ਹਾਂ, ਅਤੇ ਬਾਹਰਲੀਆਂ ਜਿਹੜੀਆਂ ਆਪਣੀਆਂ ਜਨਰੇਸ਼ਨਸ ਨੇ ਆਉਣ ਵਾਲੀਆਂ ਵੀ ਅਤੇ ਹੁਣ ਵੀ, ਉਹਨਾਂ ਨੂੰ ਪੰਜਾਬੀ ਦੇ ਕਈ ਅੱਖਰ ਫਿਲਮਾਂ 'ਚੋਂ ਜਾਂ ਗੀਤਾਂ 'ਚੋਂ ਸਿੱਖਣ ਨੂੰ ਮਿਲਦੇ ਨੇ। ਤਾਂ ਕਰਕੇ ਸਿਨੇਮਾ ਤਾਂ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ। ਨਹੀਂ, ਵਾਕਈ ਦੇ ਵਿੱਚ ਗਲਵੱਕੜੀ ਸ਼ਬਦ ਦੀ ਜਿਹੜਾ ਹੈਗਾ, ਅਸੀਂ ਦੇਖ ਲਓ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਇੰਪੋਰਟੈਂਸ ਹੈ, ਲੇਕਿਨ ਸ਼ਾਇਦ ਕਿਤੇ ਨਾ ਕਿਤੇ ਸਾਡੀ ਡਿਕਸ਼ਨਰੀ ਤੋਂ ਗਾਇਬ ਹੋ ਚੁੱਕਿਆ ਸੀਗਾ, ਅੱਜ ਕੱਲ੍ਹ ਦੀ ਵੈਸਟਰਨਾਈਜੇਸ਼ਨ ਜਨਤਾ ਦੀ ਗੱਲ ਕਰੀਏ ਤਾਂ। ਸੋ ਗਲਵੱਕੜੀ ਫਾਈਨਲੀ ਹੁਣ ਰਿਲੀਜ਼ ਹੋਣ ਜਾ ਰਹੀ ਹੈ ਨਾ, ਲੇਕਿਨ ਤਰਸੇਮ ਜੀ ਤੁਸੀਂ ਕੀ ਸੋਚਦੇ ਹੋ? ਤੁਸੀਂ ਇਤਿਹਾਸ ਦੀ ਗੱਲ ਕੀਤੀ, ਤੁਸੀਂ ਭਗਤ ਸਿੰਘ ਜੀ ਨੂੰ ਵੀ ਮੈਂ ਦੇਖਿਆ ਪੋਸਟ ਦੇ ਵਿੱਚ, ਹੈ ਨਾ, ਡੈਡੀਕੇਟ ਕੀਤਾ ਹੋਇਆ ਸੀ ਖਾਸ ਉਹ ਦਿਨ ਦੇ ਦਿਨ, ਅਤੇ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਇੱਕ ਬਤੌਰ ਕਲਾਕਾਰ ਕਿਸ ਤਰ੍ਹਾਂ ਦੀਆਂ ਚੀਜ਼ਾਂ ਦਰਸ਼ਕਾਂ ਲਈ, ਅੱਜ ਕੱਲ੍ਹ ਦੇ ਯੂਥ ਦੇ ਲਈ, ਆਪਣੇ ਫੈਨਸ ਦੇ ਲਈ ਲੈ ਕੇ ਆਉਣਾ ਚਾਹੁੰਦੇ ਹੋ? ਦੇਖੋ, ਜੋ ਮਤਲਬ ਅਸੀਂ ਸੋਚ ਰਹੇ ਹਾਂ, ਹੈ ਨਾ, ਆਲਰੇਡੀ ਉਹੀ ਟਰੈਕ ਤੋਂ ਸ਼ੁਰੂ ਕੀਤਾ ਸੀ, ਰੱਬ ਦਾ ਰੇਡੀਓ ਤੋਂ ਸਟਾਰਟ ਕਰਨਾ ਹੀ ਸਾਡੇ ਲਈ ਸਭ ਤੋਂ ਰਿਸਕੀ ਫਿਲਮ, ਜੇ ਕਿਸੇ ਦੇ ਕਰੀਅਰ ਨੂੰ ਸਟਾਰਟ ਕਰਨ ਲਈ ਕੋਈ ਹੋਊਗੀ ਤਾਂ ਰੱਬ ਦਾ ਰੇਡੀਓ ਸੀ ਜੀ। ਹੁਣ ਹਿੱਟ ਹੋਣ ਤੋਂ ਬਾਅਦ ਸਭ ਨੂੰ ਲੱਗਦਾ ਹੋਣਾ ਵੀ ਸਭ ਤੋਂ ਸੌਖੀ ਫਿਲਮ ਇਹ ਸੀ ਜੀ, ਮੈਨੂੰ ਪਤਾ, ਪਰ ਸਾਡੇ ਲਈ ਸਭ ਤੋਂ ਵੱਧ, ਤੁਸੀਂ ਇਹ ਗੱਲ ਨੂੰ ਸਮਝ ਸਕਦੇ ਹੋ ਜਿਹੜੇ ਇਹ ਫੀਲਡ 'ਚ ਰਹਿੰਦੇ ਆ, ਉਹ ਸਮਝ ਸਕਦੇ ਆ, ਇੱਕ ਬੰਦੇ ਦੀ ਫਿਲਮ ਕਰੀਅਰ ਨੂੰ ਓਪਨ ਕਰਨ ਲਈ ਡੈਬਿਊ ਮੂਵੀ ਰੱਬ ਦਾ ਰੇਡੀਓ ਕਰੇ ਤਾਂ ਉਹ ਤੋਂ ਬੇਵਕੂਫ ਕੋਈ ਨਹੀਂ ਹੋਊਗਾ। ਉਦੋਂ ਸਾਨੂੰ ਇਹੀ ਕਿਹਾ ਜਾਂਦਾ ਸੀ, ਨਾ ਉਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਸੀ, ਨਾ ਕੋਈ ਮਤਲਬ
ਬਹੁਤ ਜ਼ਿਆਦਾ ਕਾਮੇਡੀ ਉਹ ਸੀ ਜੀ, ਨਾ ਕੋਈ ਇਦਾਂ ਦੀ ਬਿਲਕੁਲ ਹੈ ਨਹੀਂ ਸੀ, ਪਰ ਉਹ ਵੀ ਅਸੀਂ ਉਦੋਂ ਵੀ ਉਹ ਚੀਜ਼ ਲਈ ਰਿਸਕ ਲਿਆ, ਕਿਉਂਕਿ ਜਿਹੜੇ ਕਨਸੈਪਟ ਅਸੀਂ ਚਾਹੁੰਦੇ ਸੀ ਕਰਨੇ ਉਹ ਸਾਨੂੰ ਫੰਡੇ ਕਲੀਅਰ ਨੇ ਵੀ ਅਸੀਂ ਕਿਹੜੀ ਚੀਜ਼ ਨਹੀਂ ਕਰਨੀ, ਕਰਨਾ ਕੀ ਆ ਉਹ ਆਪੇ ਸੌਟ ਹੋ ਜਾਂਦਾ, ਰਾਈਟ, ਜਦੋਂ ਨਹੀਂ ਕਰਨੇ ਉਹਦਾ ਪਤਾ ਨਾ ਵੀ ਆ ਮੈਂ ਨਹੀਂ ਕਰਨਾ, ਉਹ ਪਤਾ ਹੋਣਾ ਜ਼ਰੂਰੀ ਆ, ਕਰਨਾ ਕੀ ਆ ਉਹ ਆਪੇ ਪਿੱਛੇ ਜੋ ਬਚਦਾ ਉਹੀ ਕਰਨਾ। ਬਿਲਕੁਲ, ਅਤੇ ਹੁਣ ਉਹੀ ਗੱਲ ਅੱਗੇ ਆ, ਅੱਗੇ ਦੇ ਕਨਸੈਪਟ ਨੇ ਜਿਹੜੇ ਮੈਨੂੰ ਰੀਅਲਿਸਟਿਕ ਚੀਜ਼ਾਂ ਹੀ ਪਸੰਦ ਜ਼ਿਆਦਾ ਨੇ, ਜਾਂ ਰਿਐਲਿਟੀ ਪਸੰਦ ਆ ਜਾਂ ਹਿਸਟਰੀ ਪਸੰਦ ਆ, ਉਹਨਾਂ ਨਾਲ ਰਿਲੇਟਡ ਹੀ ਚੀਜ਼ਾਂ ਅੱਗੇ ਕਰਨ ਲੱਗੇ ਹੋਏ। ਸੋ ਬਹੁਤ ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਸ ਤੁਹਾਨੂੰ ਫਿਲਮ ਦੇ ਲਈ। ਸੋ ਕੁਛ ਐਕਸਪੈਕਟੇਸ਼ਨਸ ਤੁਹਾਡੀਆਂ ਹੁਣ ਹੈਗੀਆਂ ਜਦੋਂ ਸਿਨੇਮਾ ਘਰ ਦੇ ਵਿੱਚ ਫਿਲਮ ਲੱਗਣੀ ਬਾਕੀ ਹੈ ਅਤੇ ਆਡੀਅੰਸ ਵੇਟ ਕਰ ਰਹੀ ਹੈ? ਐਕਸਪੈਕਟੇਸ਼ਨ ਤਾਂ ਮਤਲਬ ਆਪਾਂ ਨੂੰ ਇਹੀ ਹੁੰਦਾ ਵੀ ਮਾਲਕ ਨੇ ਹੁਣ ਟਾਈਮ ਲਿਆਂਦਾ, ਫਿਲਮ ਰਿਲੀਜ਼ ਹੋਣੀ ਆ, ਅਤੇ ਮੈਨੂੰ ਇਹੀ ਮਾਣ ਆ ਵੀ ਜਿਵੇਂ ਪਹਿਲਾਂ ਵਾਲੀਆਂ ਫਿਲਮਾਂ ਸਭ ਨੂੰ ਪਸੰਦ ਆਈਆਂ, ਇਹ ਡੈਫੀਨੇਟਲੀ ਪਸੰਦ ਆਊਗੀ, ਤੁਸੀਂ ਜ਼ਰੂਰ ਸਾਰੇ ਜਣੇ ਜਾਓ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਅਪੀਲ ਆ ਇਹ, ਕਿਉਂਕਿ 3 ਸਾਲ ਬਾਅਦ ਮੂਵੀ ਆਉਣੀ ਰੱਬ ਦਾ ਰੇਡੀਓ 2 ਤੋਂ ਬਾਅਦ, ਇਹ ਮਤਲਬ 3 ਸਾਲ ਬਾਅਦ, ਪੂਰੇ 3 ਸਾਲ ਬਾਅਦ ਆ ਰਹੀ ਆ। 2019 'ਚ ਆਈ ਸੀ ਰੱਬ ਦਾ ਰੇਡੀਓ 2, ਅਤੇ ਰੱਬ ਦਾ ਰੇਡੀਓ 2 ਨੂੰ ਨੈਸ਼ਨਲ ਅਵਾਰਡ ਵੀ ਮਿਲਿਆ ਸੀ ਹੁਣ ਰੀਸੈਂਟਲੀ, ਅਤੇ ਤੁਹਾਨੂੰ ਪਸੰਦ ਆਊਗੀ ਜੀ। ਜਿਵੇਂ ਤੁਹਾਨੂੰ ਉਹ ਪਸੰਦ ਆਈਆਂ ਤਾਂ ਡੈਫੀਨੇਟਲੀ ਤੁਸੀਂ ਪਰਿਵਾਰ ਨਾਲ ਜਾ ਸਕਦੇ ਹੋ, ਇੰਨਾ ਕੁ ਤਾਂ ਮਾਣ ਤੁਹਾਨੂੰ ਵੀ ਹੁਣ ਹੋ ਗਿਆ ਹੋਣਾ, ਅਤੇ ਤੁਸੀਂ ਜਾ ਸਕਦੇ ਹੋ, ਪਰਿਵਾਰ ਨਾਲ ਜਾਓ, ਬੱਚੇ ਬਜ਼ੁਰਗ ਸਾਰੇ ਇਕੱਠੇ ਜਾਓ, ਪੂਰੇ ਫੈਮਿਲੀ ਦਾ ਵਧੀਆ ਟਾਈਮ ਸਪੈਂਡ ਹੋਊਗਾ, ਖੁਸ਼ ਹੋਵੋਗੇ ਬਹੁਤ ਜ਼ਿਆਦਾ, ਅਤੇ ਮੈਨੂੰ ਦੇਖ ਦੇਖ ਕੇ ਹੀ ਹੱਸੀ ਜਾਓਗੇ, ਇਹ ਮੈਂ ਕਹਿ ਸਕਦਾ ਜੀ। ਸੋ ਇਹਨਾਂ ਵੱਲੋਂ ਅਪੀਲ ਹੋ ਚੁੱਕੀ ਹੈ, ਹੁਣ ਇੱਕ ਅਪੀਲ ਤੁਹਾਡੇ ਤਾਂ ਮੇਰੇ ਵੱਲੋਂ ਮੈਂ ਤੁਹਾਨੂੰ ਕਰਨਾ ਚਾਹਾਂਗੀ ਕਿ ਇੱਕ ਮਿਊਜ਼ੀਕਲ ਐਂਡਿੰਗ ਆਪਾਂ ਤੁਹਾਡੇ ਕਿਸੇ ਗੀਤ ਦੇ ਨਾਲ ਕਰੀਏ ਜੀ, ਗਲਵੱਕੜੀ ਨਾਲੇ ਕਰ ਦਿੰਦੇ ਹਾਂ, ਕਿਉਂਕਿ ਇਹਦਾ ਮਤਲਬ ਫਿਲਮ ਦਾ ਟਾਈਟਲ ਵੀ ਉਹੀ ਹੈ। ਤੈਨੂੰ ਵਿੱਚ ਖਾਬਾਂ ਦੇ ਗਲਵੱਕੜੀ ਪਾਉਣੀਆਂ, ਮੈਂ ਤੈਨੂੰ ਦੱਸ ਨਹੀਂ ਸਕਦੀ ਤੈਨੂੰ ਕਿੰਨਾ ਚਾਹੁੰਦੀਆਂ, ਕਿਤੇ ਤੇਰੀ ਮੁੱਛ ਨਾ ਨੀਵੀਂ ਹੋ ਜੇ, ਮੈਂ ਸਿਰ 'ਤੇ ਚੁੰਨੀ ਰੱਖਦੀਆਂ, ਅੱਖਾਂ ਦੇ ਵਿੱਚ ਤੇਰੀ ਸੂਰਤ ਨਾ ਹੋਰ ਕਿਸੇ ਵੱਲ ਤੱਕਦੀਆਂ, ਬੜਾ ਅੜਬ ਅਸੂਲੀ ਵੇ ਨਾ ਗੱਲ ਕਰੇ ਫਜ਼ੂਲੀ ਵੇ, ਤੇਰੀ ਸਮਾਈਲ ਜੱਟਾ ਮੈਨੂੰ ਫੈਨ ਬਣਾਉਂਦੀ ਆ, ਤੈਨੂੰ ਵਿੱਚ ਖਾਬਾਂ ਦੇ ਗਲਵੱਕੜੀ ਪਾਉਣੀਆਂ, ਮੈਂ ਤੈਨੂੰ ਦੱਸ ਨਹੀਂ ਸਕਦੀ ਤੈਨੂੰ ਕਿੰਨਾ ਚਾਹੁੰਦੀਆਂ। ਥੈਂਕ ਯੂ ਸੋ ਵੈਰੀ ਮੱਚ, ਐਂਡ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ। ਵੈਸੇ ਤਾਂ ਤੁਸੀਂ ਗਾਣੇ ਦੇ ਵਿੱਚ ਸਿਰਫ ਸ਼ਬਦ ਜਿਹੜਾ ਹੈ ਉਹ ਲਿਆ ਹੈ, ਔਰ ਇਸਦਾ ਜਿਹੜਾ ਉਹ ਫੀਲ ਹੈ ਇਸ ਗਾਣੇ ਦੇ ਥਰੂ ਅਕੋਰਡਿੰਗ ਅਲੱਗ ਹੈ, ਪਰ ਇਹ ਸਾਡੀ ਦਿਲੋਂ ਦੁਆ ਹੈ ਕਿ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ, ਔਰ ਇਸੇ ਤਰ੍ਹਾਂ ਤੁਸੀਂ ਹਮੇਸ਼ਾ ਉਚਾਈਆਂ ਵਿੱਚ ਜਾਓ, ਹਮੇਸ਼ਾ ਅੱਛਾ ਗਰੋ ਕਰੋ, ਜੋ ਸੋਚਦੇ ਹੋ, ਜੋ ਅੱਛਾ ਸਿਨੇਮਾ, ਜੋ ਅੱਛਾ ਕੰਟੈਂਟ ਤੁਸੀਂ ਲੈ ਕੇ ਆਉਣਾ ਚਾਹੁੰਦੇ ਹੋ, ਰੱਬ ਉਹਦੇ 'ਤੇ ਰਹਿਮਤ ਰੱਖੇ, ਔਰ ਤੁਸੀਂ ਇਸੇ ਤਰ੍ਹਾਂ ਗਰੋ ਕਰਦੇ ਰਹੋ। ਸੋ ਥੈਂਕ ਯੂ ਸੋ ਵੈਰੀ ਮੱਚ, ਥੈਂਕ ਯੂ, ਐਂਡ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਮੈਂ ਕਹਿਣਾ ਚਾਹਾਂਗੀ, ਸਮਾਂ ਕੱਢਿਆ, ਸਾਡੀ ਗੱਲਬਾਤ ਨੂੰ ਸੁਣਿਆ, ਮੈਂ ਤਾਂ ਬਹੁਤ ਇੰਜੋਏ ਕੀਤਾ, ਬਹੁਤ ਸਾਰੀਆਂ ਗੱਲਾਂ ਬਾਤਾਂ ਫਿਲਮ ਨੂੰ ਲੈ ਕੇ, ਬਹੁਤ ਸਾਰੀਆਂ ਗੱਲਾਂ ਬਾਤਾਂ ਅਸਲ ਜ਼ਿੰਦਗੀ ਦੀਆਂ ਅਸੀਂ ਕੀਤੀਆਂ, ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਤੁਸੀਂ ਜ਼ਰੂਰ ਦੱਸਣਾ, ਫੀਡਬੈਕ ਭੇਜਣਾ ਕਮੈਂਟ ਸੈਕਸ਼ਨ ਦੇ ਵਿੱਚ, ਕਿਉਂਕਿ ਤੁਹਾਡਾ ਫੀਡਬੈਕ ਸਾਡੇ ਲਈ ਬਹੁਤ ਵੈਲਿਊਏਬਲ ਹੈ। ਫਿਲਹਾਲ ਦੇ ਲਈ ਜਗਦਰਾਉ ਸਿਨੇ ਪੰਜਾਬੀ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।